ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਾਸਟ ਟਾਈਮ ਵੀ ਐਕਚੁਅਲੀ ਸਟਾਰਟਡ ਕਵਰਿੰਗ ਦ ਫਸਟ ਬਾਡੀ ਐਂਡ ਵੀ ਡਿਡ ਨਾਟ ਐਕਚੁਅਲੀ ਗੈਟ ਥਰੂ ਦ ਹੋਲ ਥਿੰਗ। ਆਈ ਜਸਟ ਯੂ ਨੋ ਐਕਚੁਅਲੀ ਕਵਰ ਦ ਲਾਸਟ ਦੋ ਤੁਕਾਂ ਵੇਅਰ ਦ ਐਸੈਂਸ ਆਫ ਦੈਟ ਬਾਡੀ ਵਾਜ਼ ਐਂਡ ਆਈ ਐਕਸਪਲੇਨ ਦੈਟ। So today there may be a little bit repeat of that one, because when I'm going to go through the detail now of the body, I'm going to start with the first talk and go through everything directly in detail. Okay, next one. So from a pronunciation point of view, we said we are going to call it socha, sochna hovi, je sochin lakwar, chupa, ਚੁੱਪ ਨਾ ਹੋਵੀ, ਜੇ ਲਾਏ ਰਹਾਂ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੂਰੀਆਂ ਪਾਰ, ਸਹਿ ਸਿਆਣਪਾਂ ਲੱਖ ਹੋਵੇ, ਤਾਂ ਇੱਕ ਨਾ ਚੱਲੈ ਨਾਲ, ਕਿ ਸਚਿਆਰਾ ਹੋਈਆ ਕਿ ਕੂੜੇ ਟੁੱਟੇ ਪਾਲ, ਹੁਕਮ ਲਜਾਈ ਚੱਲਣਾ ਨਾਨਕ ਲਿਖਿਆ ਨਾ। ਸੋ ਵੀ ਵੈਂਟ ਥਰੂ ਦੈਟ ਵਨ। ਸੋ ਐਜ਼ ਆਈ ਐਕਸਪਲੇਨ ਲਾਸਟ ਟਾਈਮ, whenever I put these scripts up there, superscript, they mean the bindi goes with the first letter, okay? Sochin, ethe bindi chale gayi, banna, nanne de naal utte bindi lage, syanpan utte e lag gaya, okay? Edda hi ethe aa jana hega bhukhiyan, ede vich vi utte lag gaya. So we are going to see that, you know, I gave you the rules, you know, actually last time mentioned that. ਇੱਦਾਂ ਜਿਹੜੇ ਪੈਰ ਵਾਲੇ ਅੱਖਰ ਹੈਗੇ ਆ ਉਹਨਾਂ ਦੇ ਥੱਲੇ ਜਿਹੜੇ ਹੈਗੇ ਸੰਸਕ੍ਰਿਪਟ, ਐਂਡ ਵਟ ਵਿਲ ਡੂ ਇਟ ਇਫ ਦਾ ਬਿੰਦੀ ਵੈਂਟ ਵਿਦ ਦਾ ਫਸਟ ਲੈਰਰ ਅਪ ਹੀਅਰ, ਦਿਸ ਇਜ਼ ਦਾ ਫਸਟ ਲੈਰਰ, ਦਿਸ ਇਜ਼ ਦਾ ਸੈਕੰਡ, ਇਫ ਦੇਅਰ ਆਰ ਫਾਈਵ ਲੈਰਰ ਦੈਨ ਵਿਲ ਪੁੱਟ ਨੰਬਰ ਫਾਈਵ ਅਪ ਦੇਅਰ। ਸੋ ਦੈਟ ਵੇ ਵੈਨ ਯੂ ਆਰ ਰੀਡਿੰਗ ਇਟ ਯੂ ਵਿਲ ਨੋ ਇਟ ਵਟ ਦੈਟ ਵੇਅਰ ਟੂ ਪੁੱਟ ਦਾ ਬਿੰਦੀ ਰੈਦਰ ਦੈਨ ਟੂ ਗੋ ਲੁੱਕ ਫਾਰ ਸਮ ਪਲੇਸ। ਸੋ ਵੈਨ ਵੀ ਡਿਡ ਦੈਟ, ਆਈ ਸੈਡ ਦੈਟ ਯੂ ਨੋ I talked about that in order to actually interpret it, any shabd, any body in Gurbani, I outlined a process in my book, which I recommend highly, you know, people should review that one. Basically what that process covers is very simple. Read the whole shabd first. When you read the whole shabd, then try to find out where is the essence in that shabd. If there is a rahautuk, then it's obvious. Essence of that rahautuk is in, essence of that shabd is in the rahautuk. So the second thing you do is, then you actually do the meaning of that tuk. Once you do the meaning of that tuk, then go back and relate it to all other tukam, because you got to actually do the meaning of rest of it in light of that rahau tuk, okay? But je koi paudi hove, just like bhai Gurdas ji diyan waran ja jada hun ehde vich Japji sahib de vich sariyan paudiyan hi hagiyan, then what you do is you look at the paudi and read it and try to find out where is the essence. And we determined that last time that here it was, kiv sachara hoiya ke kude tutte paal, hukum lajaye chalna nanak lihiya, it was in the last two tuks. So that's why we explained that, we covered those last time, and now we are going to go back and look at everything from the beginning. Okay, but before I go any further, no, stay on that one. So we went through the pronunciation. Other thing I want to point out is the word came in na, word came in tata, nanna ta tata. So we pronounced it, say that chuppe, chup na hovi, socha, soch na. Just like having a kanna in there, we pronounce it, same thing. Taan, utte bindi vi lai ta naal, kanna vi liya, taan, ik na chale naal. So a lot of times you hear that, just read it the way it is written. So how am I supposed to read it? Should I say, socha soch nanna hovi?
I'm going to say na. So you guys, you are going to use your judgment, whatever you have learned, the way people have pronounced it, you are going to do that. And that should make a sense, you know. So since, you know, actually when we pronounce Gurbani, the whole Bani is based on tune, sounds. So you don't actually pronounce the letter itself, you actually pronounce its sounds. Nanne di ki sound hai? Na. Tate di ta sound hai. So you pronounce it that way. Now to do the interpretation, like I said, it got to be done in the light of the last dutuka. But look at the trend up there. Socha sochna hovi je sochi lakwa. We are talking about socha word. Chupa, chupna hovi. Chupa word, duja. Okay? Tisra, pokhya. So here we are actually talking about, if you are going to become one with God, here is what God, you got to do. Right? So, ena chizan di ki load pa gayi utte likhan di? You got to think about it. Guru sahab ne jad apniya journeys shuru kitiya. How did he start? He went towards the south and he started with all the pilgrimage places, you know. Went from one to next, and all the villages around there, you know, he will go there and do that. Why? Because his purpose was to educate people. Bani de vich hor thaan te vi aunda ve udo jada siga dharm pank kar udriya. Ve jada dharm siga na, nobody was following it. Everybody talked about it. Lot of philosophy and everything, but nobody was following it. So Guruji started actually on those journeys so that he can explain it in dharm de vich vi kehdi cheez di tusi kamai karni hai. So lot of people were leaving at that time mostly to go to Tirath, pilgrimage place, and take bath there. Okay? And ਉਹਦੇ ਨਕਾਣਾ ਮੈਂ ਮੇਰੇ ਸਾਰੇ ਪਾਪ ਉਤਰ ਗਿਆ. ਜੇ ਮੈਂ ਬਨਾਰਸ ਚਲ ਗਿਆ ਤਾਂ ਮੇਰੇ ਉੱਥੇ ਪਾਪ ਉਤਰ ਗਿਆ. ਜੇ ਮੈਂ 68 ਤੀਰਥਾਂ ਦਾ ਕਰ ਲਿਆ ਤਾਂ ਮੇਰੇ ਸਾਰੇ ਪਾਪ ਜਿਹੜੇ ਹੈਗੇ ਉਹ ਚਲੇ ਗਏ ਹੈਗੇ ਆ. ਨਾਓ ਆਮ ਗੁੱਡ ਫੋਰ ਐਵਰ, ਆਲ ਬੀ ਵਨ ਵਿਦ ਗਾਡ. ਦੈਟ ਵਾਸ ਦ ਮੋਸਟ ਪ੍ਰਵੇਲੈਂਟ ਵੇ ਆਫ ਥਿੰਕਿੰਗ ਐਟ ਦੈਟ ਟਾਈਮ. ਸੋ ਗੁਰੂ ਜੀ ਦਾ ਸਟਾਈਲ ਜਿਹੜਾ ਸੀਗਾ ਸਿੰਪਲ, ਟੈਕਲ ਦੈਟ ਥਿੰਗ ਯੂ ਨੋ ਆਫ ਫਰੰਟ. ਸੋ ਉਹਨਾਂ ਨੇ ਪਹਿਲਾਂ ਉਹਦੇ ਵਿੱਚ ਉਹਦੇ ਉੱਤੇ ਕਹਿਤਾ, ਸੋਚਿਆ ਸੋਚ ਨਾ ਹੋਵੀ ਜੇ ਸੋਚੀ ਲਖਵਾ. ਇੱਦਾਂ ਚੁੱਪ ਹੈ. ਦੂਜਾ ਸੀਗਾ ਮੂਨ ਧਾਰ ਲੈਣਾ. ਕਹਿਣਾ ਮੂਨ ਧਾਰਿਆ ਹੈਗਾ. ਆਈ ਹੈਵ ਬਿਕਮ ਜਨੈਕਟਲੀ, ਆਈ ਹੈਵ ਅਡਾਪਟ ਸਾਇਲੈਂਸ, ਬਿਕੋਜ਼ ਬੋਲਣ ਦੇ ਨਾਲ ਐਨਰਜੀ ਵੇਸਟ ਹੁੰਦੀ ਆ, ਬੋਲਣ ਦੇ ਨਾਲ ਗਲਤ ਬੋਲ ਹੋ ਜਾਂਦਾ ਹੈਗਾ. ਸੋ ਦੇਰ ਆਰ ਮੈਨੀ ਰੀਜ਼ਨ ਵਾਈ ਪੀਪਲ ਸੈਡ ਯੂ ਨੋ ਆਈ ਗਾਟ ਟੂ ਐਕਚੁਲੀ ਅਡਾਪਟ ਚੁੱਪ. So Guruji ne, then he addressed that one. Third one, pukhya. Teesra honda se ka, bhai, vam margi jade se ke na. Vam margi, it's the one who was actually worshipping Shiv, Shivji. Brahma, Vishnu, Mahesh, Mahesh, Shivji nu kehnde hai gaya. Unna da jade se ki philosophy, basic philosophy hai si, bhai, pehla, ਤੁਸੀਂ ਆਪਣੀਆਂ ਜਿਹੜੀਆਂ ਡਿਜ਼ਾਇਰ ਹੈਗੀਆਂ ਨਾ ਜਿਹੜੀਆਂ, ਉਹਨਾਂ ਨੂੰ ਰੱਜ ਕੇ ਉਹ ਕਰੋ. ਜੋ ਕੁਛ ਵੀ ਕਰਨਾ ਹੈਗਾ ਤਾਂ ਫਿਰ ਤੁਹਾਡਾ ਮਨ ਜਿਹੜਾ ਉਹ ਸੈਟਿਸਫਾਈ ਹੋ ਜਾਊਗਾ, ਤਾਂ ਦੈਨ ਯੂ ਕੈਨ ਐਕਚੁਲੀ ਸਟਾਰਟ ਡੂਇੰਗ ਦ ਭਗਤੀ. ਪਰ ਗੁਰੂ ਸਾਹਿਬ ਸਿੰਘ ਇਹਨਾਂ ਚੀਜ਼ਾਂ ਨਾਲ ਨਹੀਂ ਸਚਿਆਰ ਹੋ ਸਕਦੇ. ਚੌਥਾ ਸੀਗਾ ਸਹਿ ਸਿਆਣਪਾ. ਉਹਦੇ ਵਿੱਚ ਆ ਜਾਂਦਾ ਸਹਿਸ ਮੀਨ ਥਾਊਜ਼ੈਂਡ, ਸਿਆਣਪਾਂ ਜਿਹੜੀਆਂ ਹੁੰਦੀਆਂ ਕਿ ਆ ਐਕਚੁਲੀ ਸਗੈਸਟੀ ਕਹਿ ਲਓ, ਜਾਂ ਕਹਿ ਲਓ ਵੀ ਜਿਹੜੀ ਤੁਹਾਡੀ ਵਿਜ਼ਡਮ ਹੋਵੇ ਜਾਂ ਪ੍ਰੂਡੈਂਟ ਸਟਰਟੀਜ਼ ਕਹਿ ਲਓ ਇਹਨਾਂ ਨੂੰ. ਉਹ ਜਿਹੜੀਆਂ ਸੀਗੀਆਂ ਨਾ, ਉਹ ਕਹਿੰਦੇ ਸੀਗੇ ਵੀ ਤੁਸੀਂ ਇੰਨਾ ਪੜ੍ਹੋ ਜਿੱਦਾਂ ਬ੍ਰਹਮਾ ਨੇ ਸਾਰੇ ਵੇਦ ਵੀ ਉਚਾਰ ਲਿਆ, ਪੜ੍ਹ ਵੀ ਲਿਆ. ਉਹ ਕਹਿੰਦਾ ਮੈਂ ਰੱਬ ਦਾ ਅੰਤ ਪਾਉਣਾ, ਮੈਂ ਆਹ ਕਰਨਾ, ਉਹ ਕਰਨਾ. ਵੀ ਜੇ ਤੁਸੀਂ ਇੱਦਾਂ ਕਰ ਲੂੰਗੇ, ਇਨਫ ਸਟੱਡੀ ਕਰੋਗੇ, you will become one with God, knowing it through those things. Okay. Then Guru Sahib ne ede vich as line de vich eh vi dal
ਸੋ ਰਿਲੇਸ਼ਨਸ਼ਿਪ ਇਜ਼ ਕਲੀਅਰ। ਉਹ ਕਹਿੰਦੇ ਵੀ ਸਚਿਆਰਾ ਤੂੰ ਇੱਦਾਂ ਹੋਣਾ, ਨਾ ਤੂੰ ਇਸ ਤਰੀਕੇ ਨਾਲ ਹੋਣਾ, ਨਾ ਇਸ ਤਰੀਕੇ ਨਾਲ ਹੋਣਾ, ਨਾ ਤਾਂ ਇਸ ਤਰੀਕੇ ਨਾਲ ਹੋਣਾ, ਨਾ ਤਾਂ ਇਸ ਤਰੀਕੇ ਨਾਲ। ਸੋ ਦੈਟਸ ਵਾਈ ਹੀ ਐਡਰੈਸ ਦੈਟ ਵਨ ਅਪ ਫਰੰਟ ਦ ਫਸਟ ਥਿੰਗ ਇਨ ਜਪਜੀ ਸਾਹਿਬ ਇਨ ਆਰਡਰ ਟੂ ਸੇਵ। ਦੂਜਾ ਇਹਦੇ ਵਿੱਚੋਂ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਹੈਗਾ ਵੀ ਮੈਂ ਵਿੱਚ ਮਨ ਦਾ ਵਿੱਚ ਕੀਤਾ ਹੈਗਾ। ਸਾਰਾ ਸਾਰੀ ਫਿਲੋਸਫੀ, ਸਾਰਾ ਜਿਹੜੀ ਹੈਗੀ ਫਿਲੋਸਫੀ ਸਿੱਖਿਅਤ ਹੁੰਦੀ ਹੈਗੀ ਆ, ਇਸ ਬੇਸਡ ਔਨ ਮਨ ਦੀ ਸਾਧਨਾ। ਤੁਸੀਂ ਮਨ ਨੂੰ ਸਾਧਨਾ, ਹੋਰ ਕੁਛ ਨਹੀਂ ਕਰਨਾ। ਜੇ ਮਨ ਨੂੰ ਸਾਧਨਾ, ਮਨ ਸਾਧੇ ਸਿੱਧ ਹੋਈ ਤਾਂ ਤੁਹਾਨੂੰ ਜਿਹੜੀ ਸਫਲਤਾ, ਸਿੱਧ ਦਾ ਮਤਲਬ ਹੁੰਦਾ ਸਫਲਤਾ, ਫਿਰ ਤੁਹਾਨੂੰ ਪ੍ਰਾਪਤ ਹੋ ਜਾਣੀਆਂ ਵੀ ਕਰਨ ਕੰਮ ਗਾ। ਓਕੇ, ਸੋ ਤਾਂ ਹੀ ਮਨ ਜੀਤੇ ਜਗ ਜੀਤ, ਜਿੱਦਾਂ ਗੁਰੂ ਸਾਹਿਬ ਨੇ ਕਿਹਾ ਹੈਗਾ, ਮਨ ਇਜ਼ ਦਾ ਵਨ ਯੂ ਗਾਟ ਟੂ ਐਕਚੁਅਲੀ ਟੈਕਲ ਇਟ ਐਂਡ ਹੀ ਸਟਾਰਟਿੰਗ ਐਂਡ ਇਟ ਇਜ਼ ਨਾਟ ਯੂ ਨੋ ਐਕਚੁਅਲੀ ਸੈਡ ਐਂਡ ਦੇਅਰ ਬਟ ਦੈਟਸ ਵਟ ਹੀ ਸਟਾਰਟਿੰਗ। ਸੋ ਦਿਸ ਇਜ਼ ਵਾਈ ਸਮ ਟਾਈਮ ਯੂ ਨੋ ਐਕਚੁਅਲੀ ਵੈਨ ਯੂ ਰੀਡ ਸਮਥਿੰਗ ਲਾਈਕ ਦਿਸ, ਇਟ ਇਜ਼ ਨਾਟ ਅਪੇਰੈਂਟ ਫਰੋਮ ਦੈਟ ਵਨ ਹੂ ਇਜ਼ ਦਾ ਸਬਜੈਕਟ, ਵਟ ਇਜ਼ ਦਾ ਆਬਜੈਕਟ, ਵਟ ਇਜ਼ ਗੁਰੂ ਟਾਕਿੰਗ ਬਾਟ, ਕਿਹੜਾ ਟੈਂਸ ਸ਼ੁਰੂ ਕੀਤਾ ਹੈਗਾ। ਸੋ ਇਟਸ ਨਾਟ ਆਬਵੀਅਸ ਫਰੋਮ ਦੇਅਰ, ਬਟ ਵੈਨ ਯੂ ਐਕਚੁਅਲੀ ਲੁੱਕ ਐਟ ਇਨ ਮਿਨਿਊਟ ਡੀਟੇਲ ਆਫ ਦੈਟ ਸ਼ਬਦ, ਯੂ ਵਿਲ ਗੈਟ ਆਲ ਦੈਟ ਫਰੋਮ ਦੇਅਰ। ਓਕੇ, ਲੈਟਸ ਐਕਚੁਅਲੀ ਗੋ ਟੂ ਦੀ ਨੈਕਸਟ ਸਲਾਈਡ। ਆਈ ਗਾਟ ਅ ਕੁਐਸਚਨ। ਯੈਸ ਸਰ। ਯੈਸ ਸਰ। ਯਾ, ਦੈਟਸ ਆਲ ਰਾਈਟ। ਓਕੇ, ਹਾਊ ਡੂ ਯੂ ਨੋ ਸੋਚੇ ਇਨ ਸੋਚ ਇਜ਼ ਟਾਕਿੰਗ ਅਬਾਊਟ being clean and not about thinking, and okay. Also pukhya puknokri, how do you know that's desires and not like food related, like fasting and things like that? Okay, I'm going to actually cover all that directly. If I don't, then directly you will come to that way, because I'm going to go through each word and its meaning and where it comes from and why it's there. Because last time suggestion came in that we should start and go a little bit slow, and that's why I'm so just okay. Hold on to that one, I will cover everything. Okay, so mode de vich aa gaya hega, what I did on this particular slide is I have highlighted the first tok. Okay, then I got the meaning of the whole body up here of all the word, but I just highlighted the word, you know, which were actually in there, so that you can look at it when I'm explaining it, you will actually know that. Okay, so you are a good man, you ask the question, and first thing comes in is socha. Okay, soch be thinking kyun nahi. Pehla to main thonu I gave you the hint, right, that there was no way, you know, where people were looking at it, just by thinking I can achieve God. This was not the way of actually achieving God. People were not following anything. So that tells me that it has nothing to do with, you know, actually soch itself. Toh dooji gal ho jandi hagi hai, jad syanpa aa jandiyan hagiyan na, syanpa da assi bahut wari assi cleverness kar dinne hage, meaning bahut saare ne kite vi cleverness hagi. ਤਾਂ ਉਹਦੇ ਨਾਲ ਸਾਨੂੰ ਕਈ ਵਾਰੀ ਸ਼ੱਕ ਪੈ ਜਾਂਦੀ ਹੈਗੀ ਆ ਵੀ ਕਲੈਵਨੈਸ ਤਾਂ ਹੈਗੀ, ਜਿਹੜੀ ਉਹ ਚਤੁਰਾਈ ਹੈਗੀ ਆ ਵੀ ਉਹਦਾ ਕੀ ਮਤਲਬ ਹੋਇਆ। ਉਹਦੇ ਵਿੱਚ ਇਹ ਮਤਲਬ ਹੈਗਾ ਵੀ ਆਪਣੀ ਮਤ ਲਾ ਕੇ ਬੰਦੇ ਨੇ ਕਹਿਣਾ ਵੀ ਮੈਂ ਆਪ ਸਟੱਡੀ ਕਰ ਕਰਕੇ ਜਿੰਨਾ ਮਰਜ਼ੀ ਵਿੱਦਿਆ ਪੜ੍ਹ ਕੇ ਤਾਂ ਆਮ ਗੋਨ ਫਾਈਂਡ ਇਨ ਦੈਟ ਸਟੱਡੀ ਵਟ ਗਾਡ ਇਜ਼ ਆਲ ਅਬਾਊਟ, ਐਂਡ ਦੈਟਸ ਵਟ ਬ੍ਰਹਮਾ ਦੇ ਟਰਾਈ ਟੂ ਡੂ ਦੈਟ ਵਨ। ਸੋ ਗੁਰੂ ਸਾਹਿਬ ਨੇ ਜਦ ਐਗਜ਼ਾਮਪਲਾਂ ਲਈਆਂ ਹੈਗੀਆਂ, ਦੇ ਵਾਰ ਦ ਰੀਓ example where people were using or at that time saying that, so that's why it has nothing to do with thinking, it is in that one, you know, where you are actually doing that. Time mein kya prudent subtlety mein kya sagacity kehta, syanap da asli matlab hi sagacity hunda hai ga, jehdi syanap hove bande di buddhi de vich jene ohne apna knowledge gain kar kar ke jehdi syanap layi hagi ohnu kehnde hai. Okay, ਸੋ ਇਸ ਕਰਕੇ ਜਿਹੜਾ ਸੋਚੇ ਹੈਗਾ ਨਾ ਉਹਦਾ ਇਹ ਨਹੀਂ। ਤਾਂ ਦੂਸਰੀ ਚੀਜ਼ ਅਸੀਂ ਹਮੇਸ਼ਾ ਵੀ ਵਿਲ ਆਲਵੇਜ਼ ਐਕਚੁਅਲੀ ਲੁੱਕ ਐਟ ਇਟ ਵੇਅਰ ਐਲਸ ਦੈਟ ਵਰਡ ਇਜ਼ ਯੂਜ਼ਡ। ਓਕੇ, ਹੁਣ ਤੁਸੀਂ ਆਸਾ ਦੀ ਵਾਰ ਹਰ ਰੋਜ਼ ਪੜ੍ਹਦੇ ਹੈਗੇ ਆ ਅਤੇ ਕਰਦੇ ਹੈਗੇ ਆ। ਓਕੇ, ਸੁੱਚ ਹੋਵੇ ਤਾਂ
ਸੁੱਚ ਦੀ ਗੱਲ ਹੁੰਦੀ ਹੈਗੀ ਸੱਸੇ ਨੂੰ ਔਂਕਰ ਚੱਚੇ ਨੂੰ ਸਿਆਰੀ ਲਾਈ ਹੈਗੀ ਹੋਵੇ ਤਾਂ ਸੱਚ ਪਾਈ ਉਹ ਜਿਹੜੀ ਸੋਚਿਆ ਸੱਸੇ ਨੂੰ ਔਂਕੜ ਤਾਂ ਚੱਚੇ ਨੂੰ ਸਿਆਰੀ ਹੈਗੀ ਲਿਖੀ ਓਕੇ ਸੁੱਚ ਦਾ ਮਤਲਬ ਕੀ ਆ ਪਵਿੱਤਰਤਾ ਪਵਿੱਤਰਤਾ ਕਾਦ ਹੁੰਦੀ ਹੈਗੀ ਪਿਓਰਟੀ ਵੈਨ ਡਜ਼ ਇਟ ਕਮ ਵੈਨ ਯੂ ਬਿਕਮ ਵਨ ਵਿਦ ਗਾਡ ਜਦ ਸੱਚ ਨੂੰ ਪਾ ਲੈਂਦੇ ਹਾਂ ਨਾ ਉਦੋਂ ਆਉਂਦੀ ਆ ਸੋ ਤਾਂ ਹੀ ਕਿਸ ਚਿਆਰਾ ਹੋਈ ਹੈ ਅਸੀਂ ਸੱਚੇ ਕਾਦ ਬਣਦੇ ਹੈਗੇ ਹਾਂ ਜਦ ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ ਤਾਂ ਉਹ ਕੀ ਸਚਿਆਰੇ ਦਾ ਕੀ ਮਤਲਬ ਹੈਗਾ ਸੱਚ ਦਾ ਘਰ ਤੁਹਾਡਾ ਜਿਹੜਾ ਹਿਰਦਾ ਹੈਗਾ ਤੁਹਾਡਾ ਜਿਹੜਾ ਸਰੀਰ ਹੈਗਾ ਉਹਦੇ ਵਿੱਚ ਜਿਹੜਾ ਤੁਹਾਡਾ ਹਾਰਟ ਹੈਗਾ ਮਾਇੰਡ ਹੈਗਾ ਉਹ ਫਿਰ ਸੱਚ ਦਾ ਘਰ ਬਣ ਜਾਂਦਾ ਇਟ ਬਿਕਮ ਦਾ ਹਾਊਸ ਆਫ ਸੱਚਾ ਸੋ ਇਸ ਕਰਕੇ ਜਦ ਅਸੀਂ ਉਹ ਸੁੱਚ ਦੀ ਗੱਲ ਕਰਦੇ ਹੈਗੇ ਨਾ ਜਦ ਹੋਰ ਵੀ ਥਾਂ 'ਤੇ ਦੇਖੋਗੇ ਤਾਂ ਇੱਕ ਥਾਂ 'ਤੇ ਆਉਂਦਾ ਸੋਚ ਕਰੇ ਦਿਨ ਤਾਂ ਰਾਤ ਤਨ ਕੀ ਮਨ ਕੀ ਮੈਲ ਨਾ ਤਨ 'ਤੇ ਜਾ ਤਨ ਕੀ ਮੈਲ ਨਾ ਮਨ 'ਤੇ ਜਾ ਸਮਥਿੰਗ ਲਾਈਕ ਦੈਟ ਆਈ ਥਿੰਕ ਮਨ ਕੀ ਮੈਲ ਨਾ ਤਨ 'ਤੇ ਜਾ ਦੈਟਸ ਦਾ ਰਾਈਟ ਵਨ ਆਈ ਸੈਡ ਇਟ ਰਾਈਟ ਉਹਦੇ ਵਿੱਚ ਕੀ ਕਿਹਾ ਹੈਗਾ ਵੀ ਤੂੰ ਸੋਚ ਕਰਦਾ ਉਹਦੇ ਵਿੱਚ ਐਨ ਸੱਸੇ ਨੂੰ ਕੂੜਾ ਪਾ ਕੇ ਚੱਚੇ ਨੂੰ ਸਿਆਰੀ ਪਾਈ ਹੋਈ ਆ ਵੀ ਤੂੰ ਪਵਿੱਤਰਤਾ ਦਿਨ ਰਾਤ ਕਰਦਾ ਹੈਗਾ ਬਾਈ ਅਕਲੀ ਠੇਕਿੰਗ ਬੈਸ ਐਟ ਪਲੇਸ ਬਨਾਰਸ ਚਲੇ ਗਿਆ ਸਵੇਰੇ ਉੱਠ ਕੇ ਪਹਿਲਾਂ ਕੰਮ ਹੀ ਇਹ ਕਰਨਾ ਹੈਗਾ ਓਕੇ ਉਹ ਕਹਿੰਦੇ ਇਹਦੇ ਨਾਲ ਜਿਹੜੀ ਮਨ ਦੀ ਮੈਲ ਹੈਗੀ ਆ ਨਾ ਦ ਫਿਲਥ ਆਫ ਦ ਮਾਇੰਡ ਡਜ਼ ਨਾਟ ਗੈਟ ਵਾਸ਼ਡ ਅਵੇ ਵਿਦ ਦੈਟ ਓਕੇ ਸੋ ਉਹ ਤੋਂ ਸਾਨੂੰ ਪਤਾ ਲੱਗ ਗਿਆ ਵੀ ਜਿਹੜਾ ਸੋਚ ਵਰਲਡ ਹੈਗਾ ਇੱਥੇ ਸਿਰਫ ਉਹ ਸਰੀਰ ਦੀ ਸੁੱਚ ਰੱਖਣ ਨਾਲ ਰਿਲੇਟਡ ਸੀਗਾ ਗੁਰੂ ਸਾਹਿਬ ਕਹਿੰਦੇ ਹੈਗੇ ਆ ਬਾਈ ਕੀਪਿੰਗ ਕਲੈਨਲੀਨੈਸ ਆਫ ਪਿਓਰਟੀ ਆਫ ਵਰਲਡ ਮੈਂ ਜਾਣ ਕੇ ਪਿਓਰਟੀ ਪਾ ਤਾ ਕਿਉਂਕਿ ਉਹ ਕਹਿੰਦੇ ਸੀ ਨਾ ਵੀ ਪਿਓਰ ਹੋ ਗਿਆ ਬਾਹਰੋਂ ਧੋਣ ਨਾਲ ਮੇਰਾ ਮਨ ਵੀ ਸਾਫ਼ ਹੋ ਗਿਆ ਵੀ ਕਹਿੰਦੇ ਵੀ ਨਹੀਂ ਯੂ ਕਹਿਣਾ ਡੈਕਲੀ ਇਹ ਚੀਜ਼ ਦਾ ਹੁਣ ਨੈਕਸਟ ਵਰਡ ਜਿਹੜਾ ਹੈਗਾ ਉਹਦੇ ਵਿੱਚ ਆਏਗਾ ਸੋਚ ਸੁੱਚ ਮੈਂ ਤੁਹਾਨੂੰ ਦੱਸਿਆ ਸੋਚ ਤਾਂ ਸੁੱਚ ਜਿਹੜੇ ਹੈਗੇ ਸੁੱਚ ਜਿਹੜਾ ਹੈਗਾ ਇਸੇ ਫੈਮਿਨਨ ਵਰਡ ਐਕਚੁਲੀ ਸੁੱਚ ਪਵਿੱਤਰਤਾ ਜਿਹਨੂੰ ਅਸੀਂ ਕਹਿੰਦੇ ਹਾਂ ਸੋ ਇਸੇ ਕਰਕੇ ਇਹਦੇ ਚੱਚੇ ਨੂੰ ਸਿਆਰੀ ਲੱਗੀ ਹੋਈ ਆ ਓਕੇ ਜਦ ਅਸੀਂ ਇੱਥੇ ਕਰਦੇ ਹੈਗੇ ਹਾਂ ਸੋਚ ਇਹਦੇ ਵਿੱਚ ਆ ਜਾਂਦਾ ਇਸ਼ਨਾਨ ਆਦਿ ਨਾਲ ਸਰੀਰ ਦੀ ਸੁੱਚ ਵੀ ਮਨ ਸਰੀਰ ਨੂੰ ਧੋਣ ਦੇ ਨਾਲ ਜਿਹਨੂੰ ਅਸੀਂ ਮੰਨ ਲੈਂਦੇ ਹੈਗੇ ਸੁੱਚ ਉਹਨੂੰ ਇਹਨਾਂ ਨੇ ਸੋਚ ਕਿਹਾ ਨਾ ਹੋਵੀ ਨਹੀਂ ਨਾ ਦੇ ਨਾਲ ਹੋ ਸਕਦੀ ਓਕੇ ਇਟ ਕੈਨ ਆਰ ਬੀ ਡਨ ਕੈਨ ਆਰ ਬੀ ਅਚੀਵ ਜੋ ਵੀ ਤੁਸੀਂ ਉਹਨੂੰ ਕਰਨਾ ਹੈਗਾ ਟ੍ਰਾਂਸਮਿਸ਼ਨ ਦਾ ਸੋਚੀ ਜੇ ਤੁਸੀਂ ਪੜ੍ਹੋ ਇਟਸ ਨਾਟ ਗੋਇੰਗ ਗਿਵ ਯੂ ਦਾ ਆਨਸਰ ਜੇ ਕਹੋਗੇ ਸੋਚੀ ਵੀ ਸੋਚ ਕਰ ਕਰਕੇ ਮੈਂ ਸੋਚ ਕਰਕੇ ਜਦੋਂ ਜੇ ਕਹਾਂਗੇ ਸੁੱਚ ਰੱਖਾਂ ਜੇ ਮੈਂ ਉਹ ਸੁੱਚ ਨੂੰ ਰੱਖਾਂ ਮੈਂ ਰੱਖਾਂ ਜਿੱਦਾਂ ਮੈਂ ਦੱਸਿਆ ਵੀ ਵਰਡ ਦੇ ਨਾਲ ਲੱਗ ਜਾਂਦਾ ਹੈਗਾ ਨਾ ਜਿੱਥੇ ਵੀ ਬਿੰਦੀ ਲੱਗ ਜਾਂਦੀ ਆ ਵੀ ਮੈਂ ਰੱਖਾਂ ਆਈ ਕੀਪ ਕਲੈਨਲੀਨੈਸ ਇਫ ਆਈ ਮੇਨਟੇਨ ਦੈਟ ਪਿਓਰੀਫਿਕੇਸ਼ਨ ਜਾਂ ਪਿਓਰਟੀ ਜੋ ਕੁਛ ਵੀ ਤੁਸੀਂ ਕਹਿਣਾ ਹੈਗਾ ਉਹਦੇ ਨਾਲ ਕਹਿੰਦੇ ਮਨ ਜਿਹੜਾ ਪਿਓਰ ਨਹੀਂ ਰਹਿ ਸਕਦਾ ਹੈਗਾ ਵੀ ਬਾਹਰਲੇ ਜਿਹੜੇ ਇਸ ਤਰੀਕੇ ਨਾਲ ਕਰ ਲਿਆ ਓਕੇ ਸੋ ਇੱਕ ਹੋਰ ਮੈਂ ਚੀਜ਼ ਤੁਹਾਨੂੰ ਇਹਦੇ ਉੱਤੇ ਥੋੜ੍ਹਾ ਜਿਹਾ ਦੱਸਣਾ ਮੰਗਦਾ ਹੈਗਾ ਵੀ ਲੁੱਕ ਐਟ ਦਾ ਹੋਲ ਥਿੰਗ ਜਿੱਥੇ ਵੀ ਆਉਂਦੇ ਹੈਗੇ ਆ ਵਰਡ ਚੁੱਪੇ ਚੁੱਪ ਨਾ ਵੀ ਜੇ ਲਾਏ ਰਹਾ ਰਹਾ ਹੁਣ ਕਿਹਦੇ ਨਾਲ ਲੱਗਦਾ ਹੈਗਾ ਕੌਣ ਰਹਾ ਰਹਾ ਤਾਂ ਜੇ ਕੋਈ ਕਹੇ ਉਹ ਰਹਾ ਸੈਂਸ ਨਹੀਂ ਬਣਾਉਂਦਾ ਤੂੰ ਰਹਾ ਤਾਂ ਵੀ ਨਹੀਂ ਰਹਿੰਦਾ ਮੈਂ ਰਹਾ ਮੈਂ ਲਾਈ ਰੱਖਾਂ ਓਕੇ ਨਾਲ ਮੈਂ ਲੱਗ ਗਿਆ ਨਾਲ ਬਿੰਦੀ ਲੱਗ ਗਈ ਮੀਨਿੰਗ ਵੀ ਅਨਕਲੀਅਰ ਹੋ ਗਿਆ ਦੈਟਸ ਵਾਈ ਪ੍ਰੋਨਾਂਸੀਏਸ਼ਨ ਇਜ਼ ਆਲਸੋ ਇੰਪੋਰਟੈਂਟ ਟੂ ਨੋ ਦੈਟ ਵੀ ਉਹਨੂੰ ਕਿੱਦਾਂ ਬਣਾਉਣ ਇਹ ਇੱਕ ਥਾਂ 'ਤੇ ਨਹੀਂ ਇਹ ਹਿੰਟ ਜਦ ਮੈਂ ਤੁਹਾਨੂੰ ਦੱਸਿਆ ਨਾ ਵੀ ਜਦ ਤੁਸੀਂ ਉਹ ਰਿਵਿਊ ਕਰਦੇ ਹੈਗੇ ਉਹਦੇ ਵਿੱਚੋਂ ਮਿਲ ਜਾਂਦੇ ਹੈਗੇ ਫਿਰ ਦੂਜਾ ਕਿੱਥੇ ਆ ਗਿਆ ਉਹਨਾਂ ਨੇ ਫਿਰ ਕਿਹਾ ਕਿਸ ਚਾਰਾ ਹੋਈ ਹੈ ਕਿ ਕੂੜੇ ਟੁੱਟੇ ਬਾਅਦ ਹੁਕਮ ਜਾਏ ਚੰਨਾ ਨਾਲ ਲਿਖਣ ਨਾਲ ਭੁੱਖਿਆ ਭੁੱਖ ਨਾ ਉਤਰੀ ਭੁੱਖਿਆ ਦੀ ਯਾਨੀ ਵੀ ਭੁੱਖ ਜਿਹੜੀ ਹੈਗੀ ਵੀ ਉਹ ਨਾ ਉਤਰੀ ਸੋ ਉਹਦੇ ਉੱਤੋਂ ਸਾਫ਼ ਤੁਹਾਨੂੰ ਪਤਾ ਲੱਗ ਜਾਂਦਾ ਹੈਗਾ ਵੀ ਜਿਹੜੀ ਇਹ ਕਰ ਰਹੇ ਹੈਗੇ ਆ ਵੀ ਇਹ ਇਹ ਗੱਲ ਕਰ ਰਹੇ ਹੈਗੇ ਆ ਫਸਟ ਪਰਸਨ ਦੇ ਵਿੱਚ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਇਹਦੇ ਉੱਤੋਂ ਤੁਹਾਨੂੰ ਦੋ ਚੀਜ਼ਾਂ ਮਿਲ ਜਾਂਦੀਆਂ ਹੈਗੀਆਂ ਇੱਕ ਤਾਂ ਗੁਰੂ ਜੀ ਦਾ ਜਿਹੜਾ ਸਟਾਈਲ ਹੁੰਦਾ ਸੀਗਾ ਨਾ
चाहे तो अपने मन को संबोधन करना ही विल ऑलवेज एड्रेस हिज माइंड और हिमसेल्फ ओके उनका स्टाइल ही यह सीगा भी फर्स्ट परसन दे विच गल कर ले सो दैट इट डज नॉट अपीयर लाइक आई एम प्रीचिंग टू अदर पीपल और गिविंग दैम द सर्मन ਉਹਦਾ ਜਿਹੜਾ ਇਫੈਕਟ ਹੋਰ ਹੁੰਦਾ ਹੈਗਾ ਵੀ ਮੈਂ ਵੀ ਤੁਹਾਡੇ ਵਿੱਚ ਹੀ ਹਾਂ ਵੀ ਮੈਨੂੰ ਵੀ ਇਹੀ ਕੁਛ ਸਭ ਕੁਝ ਜਾਂਦਾ ਹੈਗਾ ਤਾਂ ਦੂਜੀ ਗੱਲ ਇਹ ਕਰ ਦਿੰਦੀ ਹੈਗੀ ਆ ਪਹਿਲੇ ਦੇਖਦੇ ਵੀ ਇਹ ਤਾਂ ਵੱਡਾ ਪਹੁੰਚਿਆ ਵਾ ਬੰਦਾ ਵੀ ਜੇ ਇਹਨੂੰ ਵੀ ਇਹੀ ਕਰ ਦਿੱਤੀ ਇਹਨੇ ਇੱਥੇ ਤਾਂ ਅਚੀਵਮੈਂਟ ਕਰ ਲਈ ਜੀ ਇਟ ਗਿਵਸ ਯੂ ਦਾ ਇੰਸਪੀਰੇਸ਼ਨ ਦੈਟਸ ਵਾਈ ਇਟਸ ਆਲਵੇਜ਼ ਡਨ ਇਨ ਫਸਟ ਪਰਸਨ ਡਾਇਰੈਕਟਲੀ ਡੂ ਸੋ ਇਸੇ ਕਰਕੇ ਇਹਨਾਂ ਵਰਡ ਦੇ ਜਦ ਅਸੀਂ ਮੀਨਿੰਗ ਕਰਨੇ ਹੈਗੇ ਅਸੀਂ ਉਸੇ ਹੀ ਹਿਸਾਬ ਨਾਲ ਕਰਨੇ ਹੈਗੇ ਆ ਵੀ ਜਿਸ ਨਾਲ ਅਸੀਂ ਉਹ ਦੇਖ ਰਹੇ ਹੈਗੇ ਰਹਾਂ ਹੁਣ ਇਹਦੇ ਵਿੱਚ ਇਕੱਲਾ ਇਕੱਲਾ ਅੱਖਰ ਜੇ ਦੇਖਿਆ ਸੋਚੇ ਦਾ ਵੀ ਗੱਲ ਆ ਸੋਚ ਨਾ ਹੋ ਵੀ ਜੇ ਦਾ ਮਤਲਬ ਹੁੰਦਾ ਵੀ ਇਫ ਜਿੱਦਾਂ ਕਹੀਦਾ ਹੈਗਾ ਲੱਖ ਤੁਹਾਨੂੰ ਮੈਂ ਪਿਛਲੀ ਵਾਰੀ ਉਹ ਜਿਹੜੀ ਸ਼ੀਟ ਵੀ ਦਿੱਤੀ ਸੀ ਜਿਹੜੇ ਸੁਖਮਨੀ ਸਾਹਿਬ ਕਰਦੇ ਉਹਨਾਂ ਨੂੰ ਤਾਂ ਪਤਾ ਹੀ ਹੈਗਾ ਜਦ ਵੀ ਲੱਖ ਵਰਡ ਜਿਹੜਾ ਇੱਦਾਂ ਲਿਖਿਆ ਹੋਵੇ ਉਹਦਾ ਮਤਲਬ ਹੁੰਦਾ 100,000 ਐਕਚੁਅਲੀ ਸਪੈਸੀਫਿਕ ਜੇ ਵਰਡ ਹੋਵੇ ਜੇ ਲੱਖ ਵਾਰ ਜਿੱਦਾਂ ਵਾਰ ਦਾ ਕੀ ਮਤਲਬ ਹੁੰਦਾ ਟਾਈਮਸ ਓਕੇ ਉਹਦੇ ਵਿੱਚ ਹੁਣ ਕਹਿਤਾ ਵੀ 100,000 ਟਾਈਮਸ 100,000 ਆਫ ਟਾਈਮਸ ਵੀ ਮੈਂ ਜੇ ਕਰਾਂ ਮੈਂ ਕਰਾਂ ਵੀ ਆਪਣੀ ਇਹ ਸੋਚ ਰੱਖਣ ਦੀ ਕੋਸ਼ਿਸ਼ ਕਰਾਂ ਦੈਨ ਆਈ ਕੈਨ ਨਾਟ ਅਚੀਵ ਇਟ ਹੁਣ ਤੁਸੀਂ ਦੇਖੋ ਇਹਦੇ ਵਿੱਚ ਮੈਂ ਇਹ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਵੀ ਜੋ ਕੁਛ ਲਿਖਿਆ ਹੋਵੇ ਨਾ ਤਾਂ ਇਹ ਬਹੁਤ ਸਾਰੇ ਮੀਨਿੰਗ ਜਦ ਤੁਸੀਂ ਦੇਖੋਗੇ ਨਾ ਉਹਨਾਂ ਨੇ ਦੇ ਡੋਂਟ ਟਰਾਈ ਟੂ ਮੇਨਟੇਨ ਦ ਇੰਟੈਗਰਿਟੀ ਆਫ ਦ ਗ੍ਰਾਮਰ ਜੇ ਸੋਚ ਇਹਦੇ ਵਿੱਚ ਵਰਡ ਹੈਗਾ ਸੋਚ ਵਰਡ ਜਿਹੜਾ ਹੈਗਾ ਇਟਸ ਏ ਨਾਊਨ ਇਸ ਇਟ ਏ ਫੈਮਿਨਨ ਇਹਦੇ ਵਿੱਚ ਇੱਥੇ ਸਰੀਰ ਦੇ ਆਦਿ ਕਰਨ ਦੇ ਨਾਲ ਬਣ ਕੇ ਜਾਂਦਾ ਹੈਗਾ ਵੀ ਸਰੀਰ ਦੀ ਸੁੱਚ ਕਰਨ ਦੇ ਨਾਲ ਇੱਦਾਂ ਹੀ ਜਦ ਚੁੱਪਾ ਵਰਡ ਹੈਗਾ ਇਹਦੇ ਵਿੱਚ ਨਾਲ ਮੈਂ ਨਾਲ ਸੀ ਦਾ ਮਤਲਬ ਇਟਸ ਏ ਕੇਸ ਇਨ ਅਦਰ ਵਰਡ ਇਟਸ ਏ ਨਾਊਨ ਵਟ ਇਜ਼ ਦੈਟ ਪ੍ਰੈਪੋਜੀਸ਼ਨ ਇਨ ਐਟ ਸਮ ਪਲੇਸ ਯੂ ਨੋ ਅਲੋਂਗ ਵਿਦ ਦੈਟ ਸੋ ਮੈਂ ਇਹ ਜਿਹੜਾ ਹੈਗਾ ਸਾਰੇ ਥਾਂ ਦੇ ਉੱਤੇ ਯੂਜ਼ ਕਰਕੇ ਤਾਂ ਦੈਨ ਆਈ ਡੂ ਦਾ ਟ੍ਰਾਂਸਲੇਸ਼ਨ ਜਦ ਤੁਹਾਨੂੰ ਇਹਦਾ ਪਤਾ ਲੱਗ ਜਾਵੇ ਇਕੱਲੇ ਇਕੱਲੇ ਵਰਡ ਦਾ ਪਤਾ ਲੱਗ ਗਿਆ ਗੁਰੂ ਸਾਹਿਬ ਦੀ ਫਿਲੋਸਫੀ ਦਾ ਪਤਾ ਲੱਗ ਗਿਆ ਵੀ ਹੀ ਟਾਕਸ ਇਨ ਫਸਟ ਪਰਸਨ ਐਂਡ ਮੋਸਟ ਆਫ ਦ ਟਾਈਮ ਬਾਣੀ ਜਿਹੜੀ ਹੈਗੀ ਪ੍ਰੈਜੈਂਟ ਟੈਂਸ ਨਾਲ ਡੀਲ ਕਰਦੀ ਹੈਗੀ ਆ ਬਿਕੋਜ਼ ਜਿਹੜਾ ਪ੍ਰੈਜੈਂਟ ਟੈਂਸ ਹੈਗਾ ਪ੍ਰੈਜੈਂਟ ਟੈਂਸ ਦੇ ਵਿੱਚ ਪ੍ਰੈਜੈਂਟ ਦੇ ਵਿੱਚ ਅਸੀਂ ਕੁਛ ਕਰ ਸਕਦੇ ਹੁੰਦੇ ਹੈਗੇ ਹਾਂ ਵੀ ਕੈਨ ਆਰ ਡੂ ਐਨੀਥਿੰਗ ਵਟ ਐਵਰ ਹੈਪਨ ਵਿਚ ਹੈਪਨ ਨਾ ਅਸੀਂ ਫਿਊਚਰ ਬਾਰੇ ਕੁਛ ਕਰ ਸਕਦੇ ਹੈਗੇ ਹਾਂ ਮੋਸਟ ਆਫ ਦ ਟਾਈਮ ਜਿਹੜੀ ਗੁਰਬਾਣੀ ਹੈਗੀ ਆ ਇਟ ਡਸ ਗਿਵ ਐਮਫਸਿਸ ਯੂ ਨੋ ਇਨ ਪ੍ਰੈਜੈਂਟ ਟੈਂਸ ਆਲਸੋ ਓਕੇ ਚਲੋ ਅੱਗੇ ਹੁਣ ਅਸੀਂ ਲੈਸ ਲੁੱਕ ਆ ਰਹੇ ਹੁਣ ਜੇ ਮੈਂ ਕਰਨੇ ਹੋਵੇਗੇ ਇਹਦੇ ਮੀਨਿੰਗ ਜਿੱਦਾਂ ਮੈਂ ਕੀਤੇ ਹੈਗੇ ਆ ਯੂ ਆਰ ਨੋਟ ਗੋਇੰਗ ਫਾਈਂਡ ਇਟ ਇਨ ਐਨੀ ਅਦਰ ਬੁੱਕ ਬਿਕੋਜ਼ ਲਾਈਕ ਆਈ ਸੈਡ ਆਈ ਵਾਂਟ ਟੂ ਮੇਨਟੇਨ ਦ ਇੰਟੈਗ੍ਰਿਟੀ ਆਫ ਈਚ ਆਫ ਦ ਵਰਡ ਸੋਚਿਆ by keeping cleanliness purity na sochda kita si na ke purity hai so cleanliness of the body by bathing at the places of pilgrimage oh main tonu explain kita ve that you got to add at you know what the philosophy was that and what people were doing the purification of the inner mind main the inner lecture ta bas kalla mind hai ya inner you know andro man da mind cannot be done or achieved jada bhi tusi da time and done or achieved doye paate a gaya whatever you feel more comfortable with genetically doing that one so guru sahab ne saaf keha ta ve baharo jinne marzi ishnan kar la par tere jehdi hagi man di soch jehdi hagi a it cannot be done. So now when you are actually reading it you can take each of the word and tie it to the tuk itself okay cannot be done even if you know if I keep this purity by bathing my body 100,000 of times okay main pa mai nu lakh wari tholma ode na man di purity nahi ho sakti you cannot achieve that it cannot be done okay hale jab main idda karda hai ga tuhan class padhauni hai ki yaar sometimes I rush you know when I'm doing the translation etc I'm pretty sure you know when I'm going to put it in some kind of a form later on you know actually I'll make sure they exactly match with the grammar
you know, at least that's going to be my review later on, you know, at least when I get through the class, etc. I may put it in a steep type, you know, where you got on one side, you got Gurbani, and in front is the translation of that one, which will be this translation, but it will be corrected, you know, if there are mistakes in it. So that's what the first took said. Okay, any one of the questions or question. Okay. This is a pilgrimage, Uncle Ji. That's your inference, right? There's nothing in the line that says places like Dita, right? Yeah, but I, you know, just like I said before, when you actually look at it, you got to look at it. What was the general public doing at that time? They believed in it. If I go to the pilgrimage pages, places, and then I take a bath, my sins are going to be washed away. So Guru Sahib tackled that one. That's why I put it in parenthesis, right, saying that that's the thought, that was the thing, you know, at least which were prevalent at the time, and Guruji is addressing it up front, but this is not the way to actually purify your mind. Only when you do it, that's the last line, okay? Which is Hukam Rajai Chalna, Nanak Likhana. That's the only way. Okay? Next one. So the next thing was, you know, people were saying, Mohan Dhalo Ji. Unhone vich kita hai, ede vich. Ha, one point I want to make. The first line, most of the today's scholars, jinne marji tusi la lo ajj de, after Bhai Sahib Singh, even before there were few, but they were divided pretty much. We soch nu assi thinking kariye ja duye passe kariye. But after Bhai Sahib Singh wrote his tika, I have not seen today's scholars interpreting it differently. They are all interpreting it that way now. Okay? ਚੁੱਪੈ ਚੁੱਪ ਨਾ ਹੋਵੀ ਜੇ ਲਾਏ ਰਹਾਂ ਨਾ ਰਹਾਂ ਲੈ ਰਹਾਂ ਲਿਵ ਤਾਰ ਲਿਵ ਹੁੰਦਾ ਹੈਗਾ ਵੀ ਜਦ ਕਿਸੇ ਨੇ ਵੀ ਟ੍ਰੈਂਸ ਦੇ ਵਿੱਚ ਜਾਂ ਸਮਾਧੀ ਦੇ ਵਿੱਚ ਜਾ ਕੇ ਇੱਕ ਤਾਰ ਕੰਟੀਨਿਊਸਲੀ ਉਸ ਚੀਜ਼ ਬਾਰੇ ਸੋਚਣਾ ਜਾਂ ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਉਹਨੂੰ ਕਹਿੰਦੇ ਇੱਕ ਤਾਰ ਓਕੇ ਹੁਣ ਲਾਟ ਆਫ ਟਾਈਮ ਯੂ ਨੋ ਵੈਨ ਯੂ ਸੀ ਇਟ ਪੀਪਲ ਸੇ ਦੈਟ ਲਾਏ ਰਹਾਂ ਲਿਵਤਾਰ ਆਈ ਰਿਮੇਨ ਅਬਜ਼ਰਵਡ ਇਨ ਡੀਪ ਟ੍ਰੈਂਸ ਆਈ ਹੈਡ ਸਮ ਡਿਫੀਕਲਟੀ ਵਿਦ ਦੈਟ ਵਰਡ ਯੂ ਨੋ ਐਟ ਲੀਸਟ ਡੀਪ ਟ੍ਰੈਂਸ ਜੇ ਤੁਸੀਂ ਡੀਪ ਟ੍ਰੈਂਸ ਦੇ ਵਿੱਚ ਹੈਗੇ ਹੋ ਤਾਂ ਤੁਸੀਂ ਵਾਹਿਗੁਰੂ ਨਾਲ ਜੁੜ ਗਏ ਓਕੇ ਜੇ ਤੁਹਾਡੀ ਉਹ ਸਮਾਧੀ ਲੱਗੀ ਹੋਈ ਆ ਵਾਹਿਗੁਰੂ ਦੇ ਨਾਲ ਐਂਡ ਯੂ ਆਰ ਡੀਪ ਟ੍ਰੈਂਸ ਯੂ ਹੈਵ ਐਟਲੀ ਗੋਨ ਟੂ ਸਟਲ ਮਾਈਂਡ ਜਿਹਨੂੰ ਜਿੱਦਾਂ ਮੈਂ ਦੱਸਿਆ ਸੀ ਮਾਈਂਡ ਦੇ ਦੋ ਪਾਰਟ ਹੈਗੇ ਆ You are already deep into that one. That's what is. So I remove the word deep. The time I have princesses, they will learn the time. They will learn the time. Samadhi, jadi have a silence, rake, samadhi, daughter. Okay? For some day, I have a man on the jump karke beta, my samadhi lie, and most of the people were doing that, but can't, you know, actually they were better, my own samadhi, they will check out. My samadhi, they will check out. It's karke menuna, lie, we made up the whole man, jude, I haga. But there are very few rare people who get into that particular stage. Very rare people, you know, who get it. So that's why I did not do that. Okay? So, I did not actually do that. Chuppa! Same thing. Jidda soche thi, chuppa rehan naal. Okay? Just by maintaining silence, you know, or keeping silence. Chup, chup da matlab hunda, chup ho jana, okay, silence ekta. But ethe jada hai ga, we are talking about silence, chup na hovi, man di silence nahi hundi. Baro muh di chup kiti hui, you know, just saying that I'm not going to speak with my mouth does not mean your mind is not still running around, you know, at the speed it was moving before, you know, it has all the thoughts and everything, you know, actually occurring there, you know, all the time.
ਉਹ ਕਹਿੰਦੇ ਵੀ ਉਹ ਜਿਹੜੀ ਮਨ ਦੀ ਚੁੱਪ, ਮਨ ਦੀ ਸ਼ਾਂਤੀ, ਮਨ ਦਾ ਟਿਕਾਓ ਜਿਹੜਾ ਹੈਗਾ, ਯੂ ਕੈਨ ਨਾਟ ਐਕਚੁਅਲੀ ਯੂ ਲਾਏ ਰਹਾ. ਕਹਿਣ ਦਾ ਮਤਲਬ ਇਫ ਆਈ ਕੀਪ ਆਈ ਰਿਮੇਨ ਸਾਇਲੈਂਟ ਯੂ ਨੋ ਲਾਏ ਰਹਾ ਨਿਰਕਾਰ ਅਬਜ਼ੋਰਬਡ ਇਨ ਟ੍ਰੈਸ ਔਰ ਸਮਾਧੀ. ਓਕੇ, ਮੈਂ ਬੈਠਾ, ਮੈਂ ਕਰਜ਼ਾ ਕਰ ਜਮਾਂ, ਮੈਂ ਚੁੱਪ ਕਰ ਗਿਆ ਤਾਂ ਉਹਦੇ ਕਰਕੇ ਨਹੀਂ. ਓਕੇ, ਉਹ ਕਹਿੰਦੇ ਵੀ ਨਹੀਂ. ਸੋ ਇਹਦਾ ਮਤਲਬ ਇਹੀ ਹੋਇਆ ਵੀ ਗੁਰੂ ਸਾਹਿਬ ਇਹਦੇ ਵਿੱਚ ਕਹਿ ਰਹੇ ਹੈਗੇ ਆ ਬਾਈ ਕੀਪਿੰਗ ਸਾਇਲੈਂਟ ਆਊਟਵਰਡਲੀ ਫਰੋਮ ਮਾਊਥ, ਫਰੈਂਸਿਸ ਦੇ ਵਿੱਚ ਮੈਂ ਪਾ ਤਾ, ਇਨਰ ਸਾਇਲੈਂਸ ਆਫ ਮਾਇੰਡ ਕੈਨ ਨਾਟ ਬੀ ਅਟੇਨਡ ਈਵਨ ਇਫ ਆਈ ਕੀਪ ਮਾਈਸੈਲਫ ਅਬਜ਼ਰਵਡ ਇਨ ਸਾਇਲੈਂਸ ਸਮਾਧੀ ਕੰਟੀਨਿਊਸਲੀ. ਮੈਂ ਭਾਵੇਂ ਬੈਠਾ ਰਹਾਂ, ਸਦਾ ਹੀ ਬੈਠਾ ਰਹਾਂ, ਉਹਦੇ ਨਾਲ ਮਨ ਜਿਹੜਾ ਹੈਗਾ ਉਹ ਚੁੱਪ ਨਹੀਂ ਹੁੰਦਾ. ਮਨ ਕਿਹਦਾ ਚੁੱਪ ਚੁਕਾਉਣਾ ਹੈਗਾ? ਹੁਕਮ ਰਜਾਈ ਚੱਲਣਾ ਨਾਨਕ ਲਿਖਣਾ. ਇਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਆਇਆ ਜੀ, ਜਿਹਨੇ ਪਿਛਲੀ ਵਾਰੀ ਮੈਨੂੰ ਕਿਹਾ ਵੀ ਸੀਗਾ ਵੀ ਆਪਾਂ ਨੂੰ ਕਿਤੇ ਚਾਹੀਦਾ ਆ ਗਿਆ ਵੀ ਹੁਕਮ ਨੂੰ ਜ਼ਿਆਦਾ ਕਰਨਾ. ਕਹਿੰਦਾ ਆਲ ਟਾਕ ਅਬਾਊਟ ਲਿਟਲ ਬਿਟ ਟੂਡੇ, ਜਿਵੇਂ ਬਟ ਆਈ ਵਾਂਟ ਕਵਰ ਦਿਸ ਹੋਲ ਥਿੰਗ, ਜਿਵੇਂ ਜਸਟ ਮੈਂਸ਼ਨ. ਸਵਾਲ ਮਨ ਦੇ ਵਿੱਚ ਉੱਠਦਾ ਵੀ ਕਿਹੜਾ ਹੁਕਮ, ਕਿੱਥੋਂ ਆਇਆ ਹੁਕਮ, ਹੁਕਮ ਕੀ ਚੀਜ਼ ਹੈਗੀ ਆ, ਹੁਕਮ ਰਜ਼ਾ ਦਾ ਤਾਂ ਇਹਨਾਂ ਦਾ ਰਜ਼ਾ ਦੇ ਤਾਂ ਹੁਕਮ ਦੇ ਵਿੱਚ ਕੀ ਫਰਕ ਹੈਗਾ? ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਅਨਲੈਸ ਯੂ ਗੋ ਲਿਟਲ ਡੀਪਰ ਇਨ ਟੂ ਇਟ, ਯੂ ਵਿਲ ਗੈਟ ਕਨਫਿਊਜ਼ ਜਸਟ ਲਾਈਕ ਆਈ ਗੈਟ ਕਨਫਿਊਜ਼ ਮੋਸਟ ਆਫ ਦ ਟਾਈਮ. ਸੋ ਇਸ ਕਰਕੇ ਜਿਹੜਾ ਹੈਗਾ ਵੀ ਇਹਨੂੰ ਕਰਨਾ, ਇਹਦੇ ਵਿੱਚ ਇਹੀ ਹੈਗਾ ਵੀ ਜੋ ਵੀ ਵਾਹਿਗੁਰੂ ਦਾ ਹੁਕਮ ਹੈ ਜਸਟ ਰਾਈਟ ਫਾਰ ਨਾਓ, ਜਸਟ ਐਕਸੈਪਟ ਦਾ. ਜੋ ਵੀ ਵਾਹਿਗੁਰੂ ਦਾ ਹੁਕਮ ਹੈਗਾ, ਜੇ ਤੁਸੀਂ ਉਹਦੇ ਨਵੇਂ ਵਿੱਚ ਆਜਮੋਗੇ ਤਾਂ ਤੁਹਾਡਾ ਮਨ ਚੁੱਪ ਕਰਨਾ, ਨਹੀਂ ਤਾਂ ਨਹੀਂ ਚੁੱਪ ਕਰਨਾ. ਸੋ ਨੈਕਸਟ ਵਨ, ਭੁੱਖਿਆਂ ਭੁੱਖ ਨਾ ਉਤਰੀ. ਹੁਣ ਭੁੱਖਿਆਂ ਦੇ ਵਿੱਚ ਜਿਹੜਾ ਹੈ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਪਾ. ਨਾ ਦਿਸ ਵਨ ਇਜ਼ ਵੈਰੀ ਹਾਰਡ ਟੂ ਐਕਚੁਅਲੀ ਟ੍ਰਾਂਸਲੇਟ. ਭੁੱਖ ਜਿਹੜੀ ਹੁੰਦੀ ਹੈਗੀ ਬਹੁਤ ਸਾਰੇ ਥਾਂ ਦੇ ਉੱਤੇ ਗੁਰਬਾਣੀ ਦੇ ਵਿੱਚ ਆਊਗਾ, ਆਇਆ ਵੀ ਹੈਗਾ, ਭੁੱਖ ਦਾ ਬਹੁਤ ਜ਼ਿਕਰ ਆਉਂਦਾ ਹੈਗਾ ਥਾਂ ਥਾਂ ਦੇ ਉੱਤੇ. ਭੁੱਖ ਨੂੰ ਲਾਲਚ ਵੀ ਕਿਹਾ, ਭੁੱਖ ਨੂੰ ਜਿਹੜਾ ਹੈਗਾ ਜਿਹੜੀ ਸਾਡੇ ਸਰੀਰ ਦੀ ਭੁੱਖ ਹੈਗੀ ਉਹ ਵੀ ਕਿਹਾ ਹੈਗਾ, ਮਨ ਦੀ ਭੁੱਖ ਨੂੰ ਵੀ ਕਿਹਾ ਹੈਗਾ, ਜਿਹੜੀਆਂ ਸਾਡੀਆਂ ਡਿਜ਼ਾਇਰਸ ਹੈਗੀਆਂ ਉਹਨਾਂ ਦੀ ਵੀ ਭੁੱਖ ਜਿਹੜੀ ਹੈਗੀ ਆ. ਸਹਿਤ ਕਰੇ ਲੱਕੋੜ ਧਾਵੇ, ਆਪਾਂ ਸੁਖਮਨੀ ਸਾਹਿਬ ਦੇ ਵਿੱਚ ਵੀ ਪੜ੍ਹਿਆ ਉਹ ਵੀ ਜਿਹੜਾ ਮਨ ਦੀ ਜਿਹੜੀ ਹੈਗੀ ਆ ਸੈਚੂਏਸ਼ਨ ਔਰ ਸੈਟਿਸਫੈਕਸ਼ਨ ਜਿਹੜੀ ਹੈਗੀ ਆ ਉਹ ਉੱਨੀ ਦੇਰ ਹੁੰਦੀ ਨਹੀਂ ਹੈਗੀ. ਵੀ ਭਾਵੇਂ ਜਿੰਨਾ ਮਰਜ਼ੀ ਤੁਸੀਂ ਉਹ ਇਕੱਠਾ ਕਰ ਲਓ, ਚਾਹੇ ਤੁਹਾਡੇ ਕੋਲ ਲੱਖ ਆ ਗਿਆ ਚਾਹੇ ਕਰੋੜ ਆ ਗਿਆ, ਤਾਂ ਧਨ ਵਾਲੀ ਭੁੱਖ ਤੁਹਾਡੀ ਜਾਣੀ ਨਹੀਂ. ਇੱਦਾਂ ਹੀ ਜਿਹੜਾ ਹੈਗਾ ਕਈਆਂ ਥਾਂ 'ਤੇ ਥਰਸਟ ਵੀ ਜਿਹੜਾ ਭੁੱਖ ਨੂੰ ਕਿਹਾ ਹੈਗਾ. ਉਹਨਾਂ ਨੇ ਇਹ ਕਿਹਾ, ਬਬੀਹੇ ਦੀਆਂ ਐਗਜ਼ਾਮਪਲਾਂ ਦਿੱਤੀਆਂ ਹੋਈਆਂ ਹੈਗੀਆਂ. ਬਬੀਹੇ ਦੀ ਜਿਹੜੀ ਥਰਸ ਦੀ ਭੁੱਖ, ਥਰਸਟ ਹੁੰਦੀ ਹੈਗੀ ਆ ਕਿ ਪਿਆਸ, ਪਿਆਸ ਦੀ ਭੁੱਖ ਜਿਹੜੀ ਆ ਹੰਗਰ ਆ. ਹੰਗਰ ਤਾਂ ਪਿਆਸ ਦੇ ਵਿੱਚ ਦੋਹਾਂ ਦਾ ਫਰਕ ਹੁੰਦਾ. ਅਸੀਂ ਭੁੱਖ ਜਿਹੜਾ ਹੈਗਾ ਸਰੀਰ ਦੀ ਭੁੱਖ ਕਹਿੰਦੇ ਹੈਗੇ, ਸਾਨੂੰ ਰੋਟੀ ਚਾਹੀਦੀ ਆ, ਪਿਆਸ ਨੂੰ ਕਹਿੰਦੇ ਪਾਣੀ ਚਾਹੀਦਾ ਹੈਗਾ. ਪਰ ਇਹ ਗੁਰਬਾਣੀ ਦੇ ਵਿੱਚ ਜਿਹੜੀ ਇਹ ਭੁੱਖ ਕਹੀ ਆ ਉਹਨਾਂ ਦੋਹਾਂ ਸ਼ਬਦਾਂ ਦੇ ਤੌਰ ਦੇ ਉੱਤੇ ਯੂਜ਼ ਕੀਤਾ ਗਿਆ ਹੈਗਾ. ਵੀ ਜਿਹੜੀ ਲੌਂਗਿੰਗ ਥਰਸਟ ਉਹਨੂੰ ਵੀ ਕਿਹਾ ਭੁੱਖ, ਤਾਂ ਦੂਏ ਪਾਸੇ ਵੀ ਕਿਹਾ. ਸੋ ਇਸ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਜਪਜੀ ਸਾਹਿਬ ਇਜ਼ ਦਾ ਸਮਰੀ ਆਫ ਦਾ ਇੰਟਾਇਰ ਬਾਣੀ ਆਫ ਗੁਰੂ ਨਾਨਕ ਦੇਵ ਜੀ, ਐਂਡ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਾਜ਼ ਐਕਚੁਅਲੀ ਫਰਦਰ ਅਲੈਬੋਰੇਟਡ ਬਾਈ ਰੈਸਟ ਆਫ ਦਾ ਗੁਰੂ. ਸੋ ਇਨ ਐਸ ਇਹ ਜਿਹੜਾ ਜਦ ਕੋਈ ਵੀ ਵਰਡ ਇੱਦਾਂ ਦਾ ਆਉਂਦਾ ਜਿੱਥੇ ਵੀ ਉਹ ਆਉਂਦੇ ਹੈਗੇ ਆ, ਸੋ ਗੁਰੂ ਸਾਹਿਬ ਨੇ ਛੋਟਾ ਜਿਹਾ ਕਰਕੇ ਕਵਰ ਕੀਤਾ ਹੁੰਦਾ, ਵਰਡ ਯੂਜ਼ ਕਰ ਦਿੱਤਾ ਭੁੱਖਿਆਂ ਭੁੱਖ ਨਾ ਉਤਰੀ. ਪਰ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਰੇ ਤਰ੍ਹਾਂ ਦੀਆਂ ਭੁੱਖਾਂ ਆ ਜਾਂਦੀਆਂ ਹੈਗੀਆਂ ਵੀ ਉਹ ਭੁੱਖ ਜਿਹੜੀ ਆ ਉਹ ਨਹੀਂ ਉਤਰਦੀ ਹੈਗੀ. ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਹੈਗੇ ਵਾਮ ਮਾਰਗੀ ਸੀਗੇ ਜਿਹੜੇ ਸ਼ਿਵਜੀ ਦੇ ਪੁਜਾਰੀ ਸੀਗੇ, ਉਹ ਕਹਿੰਦੇ ਜੇ ਤੁਸੀਂ ਮਨ ਨੂੰ ਸੈਟਿਸਫਾਈ ਪਹਿਲਾਂ ਕਰ ਲਓ ਫਿਰ ਰੱਬ ਨਾਲ ਜੁੜੋ, ਫਸਟ ਸੈਟਿਸਫਾਈ ਤਾਂ ਮਾਂ, ਸੋ ਗੋ ਹੈਂਡ ਇੰਜੋਏ ਲਿਵ ਯੂ ਨੋ ਵਾਟ ਐਵਰ ਯੂ ਵਾਂਟ ਟੂ ਡੂ ਇਟ ਡੂ ਇਟ. ਤਾਂ ਉਹਦੇ ਨਾਲ ਬੜਾ ਦੁਰਾਚਾਰ ਜਿਹੜਾ ਸੀਗਾ, ਕਾਂਟੈਕਟ ਜਿਹੜੇ ਸੀਗੇ ਵੈਰੀ ਬੈਡ ਕਾਂਟੈਕਟ. ਕਈਆਂ ਥਾਂ 'ਤੇ ਵੇਸ਼ਵਾ ਵਗੈਰਾ ਮੰਦਰਾਂ ਦੇ ਵਿੱਚ ਜਿਹੜੀਆਂ ਸੀਗੀਆਂ ਉਹ ਲੋਕ ਚੜਾਉਣ ਲੱਗ ਪਿਆ ਸੀਗੇ ਆਪਣੀਆਂ ਲੜਕੀਆਂ ਵੀ ਉੱਥੇ, ਲਿੰਗਸ ਦੀ ਪੂਜਾ ਹੋਣ ਲੱਗ ਪਈ. ਆਪਾਂ ਸਵੇਜੇ ਪੜ੍ਹਦੇ ਹਾਂ ਪਾਤਸ਼ਾਹੀ ਦਸਵੀਂ ਦੇ, ਦੇਰ ਆਰ ਲਾਟ ਆਫ ਐਕਚੁਅਲੀ ਮੰਦਰ ਇਨ ਦਾ ਸਦਰਨ ਪਾਰਟ ਆਫ ਇੰਡੀਆ ਯੂ ਨੋ ਵਿਚ ਆਰ ਲਾਈਕ ਦੈਟ.
So, it was very prevalent, you know, at that time, people were saying, you know, Manu satisfy karlo pehla. So then, you know, actually, you can actually do the bhakti. Guru Sahib ke dilo. ਤੇ ਤੁਸੀਂ ਜਿਹੜੀ ਇਹ ਭੁੱਖ ਨੇ ਤੇ ਕਹਿੰਦੇ ਭੁੱਖ ਉੱਤੇ ਤੁਸੀਂ ਦੇਖ ਲਓ ਜਿੱਦਾਂ ਅਸੀਂ ਬਾਕੀ ਵੀ ਬਾਣੀ ਦੇ ਵਿੱਚ ਪੜ੍ਹਦੇ ਹੈਗੇ ਹਾਂ ਜੇ ਹਜ਼ਾਰ ਬਣ ਗਿਆ ਲੱਖ ਨੂੰ ਤੋੜਦੇ ਹੈਗੇ ਆ ਸਾਰੇ ਇੱਦਾਂ ਕਿਸੇ ਵੀ ਚੀਜ਼ ਦੀ ਜਿਹੜੀ ਡਿਜ਼ਾਇਰ ਹੈਗੀ ਆ ਉਹ ਕਹਿੰਦੇ ਨਹੀਂ ਉੱਤਰ ਸਕਦੀ ਹੈਗੀ ਭੁੱਖਿਆ ਭੁੱਖ ਨਾ ਉੱਤਰੀ ਜੇ ਬੰਨਾ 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 ਤਾਂ ਹੁੰਦਾ ਹੈਗਾ ਵੀ ਕਿਸੇ ਚੀਜ਼ ਨੂੰ ਵੀ ਟਾਈ ਅਪ ਕਰਕੇ ਤਾਂ ਲੋਡ ਬਣਾ ਲੈਣਾ ਕਿਸੇ ਚੀਜ਼ ਦਾ ਓਕੇ ਬੰਨਣ ਦਾ ਮਤਲਬ ਬੰਨਾ ਜਿਹੜਾ ਹੁੰਦਾ ਹੈਗਾ ਜੇ ਉਹਦੇ ਤਲੇ ਭਾਰ ਨਾ ਪਾਓ ਤਾਂ ਫਿਰ ਉਹ ਹੁੰਦਾ ਹੈਗਾ ਜਿਹੜਾ ਵੱਟ ਹੁੰਦੀ ਹੈਗੀ ਆ ਜਿਹਨੂੰ ਖੇਤ ਦੇ ਆਲੇ ਦੁਆਲੇ ਵੱਟ ਪਾਈ ਹੁੰਦੀ ਆ ਸੋ ਦੈਟ ਯੂ ਕੈਨ ਐਕਚੁਲੀ ਕੀਪ ਦਾ ਵਾਟਰ ਇਨ ਦੇਅਰ ਸੋ ਉਹਨੂੰ ਕਹਿੰਦੇ ਹੈਗੇ ਆ ਜਿਹਨਾਂ ਕਿ ਬੰਨ ਜਾਂ ਡੈਮ ਕਿਸੇ ਤਰ੍ਹਾਂ ਦਾ ਵੀ ਲਾਇਆ ਹੈਗਾ ਬਣਾਇਆ ਹੈਗਾ ਉਹਨੂੰ ਵੀ ਬੰਨ ਕਹਿੰਦੇ ਹੈਗੇ ਬੰਨ ਓਕੇ ਪਰ ਇੱਥੇ ਬੰਨਾ ਜਿਹੜਾ ਹੈਗਾ ਵੀ ਜਿਹੜੇ ਟਾਈ ਅਪ ਕਰ ਰਹੇ ਨੇ ਡੋਰ ਪੁੜੀਆਂ ਪੁੜੀਆਂ ਦਾ ਮਤਲਬ ਹੈਗਾ ਵੀ ਸਾਰੀਆਂ ਪੁੜੀਆਂ ਓਕੇ ਆਈ ਡੋਂਟ ਥਿੰਕ ਆਈ ਡਿਸਕਸ ਦਿਸ ਵਨ ਐਂਡ ਅੱਜ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਹੈਗਾ ਆਲ ਐਕਚੁਲੀ ਠਾਕ ਬਾਅਦ ਸੁਖਮਨੀ ਸਾਹਿਬ ਦੇ ਵਿੱਚ ਵੀ ਕਦੀ ਨੇ ਮੈਂ ਮੈਨਸ਼ਨ ਕੀਤਾ ਇਹ ਜਿਹੜੀਆਂ ਪੁੜੀਆਂ ਹੈਗੀਆਂ ਨਾ ਦੈਟਸ ਦ ਬਲੀਵ ਕੰਟੀਨਿਊ ਫਰੋਮ ਜਨਰਲੀ ਹਿੰਦੂ ਫਿਲੋਸਫੀ ਐਂਡ ਹੀ ਵੀ ਆਰ ਟਾਕਿੰਗ ਅਬਾਊਟ ਆਲ ਦ ਹਿੰਦੂ ਫਿਲੋਸਫੀ ਵਟ ਦੇ ਵਰ ਡੂਇੰਗ ਐਟ ਦੈਟ ਟਾਈਮ ਜਿਹਨੂੰ ਆਪ ਅਬਵ except the last line, you know, actually last two to. ਪੁੜੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਉਹ ਸਮਝਦੇ ਸੀਗੇ ਵੀ ਦੇਅਰ ਆਰ ਜਿਹਨੂੰ ਐਕਚੁਲੀ ਸ਼ਿਵਪੁਰੀ ਦੇਅਰ ਇਜ਼ ਇੰਦਰਪੁਰੀ ਇੱਦਾਂ ਹੀ ਕਰਕੇ ਛੇ ਪੁੜੀਆਂ ਹੈ ਉਹ ਜਿਹੜੀਆਂ ਛੇ ਪੁੜੀਆਂ ਹੈਗੀਆਂ ਨਾ ਉਹ ਸਾਰੀਆਂ ਜਿਹੜੀਆਂ ਹੈਗੀਆਂ ਅਸੀਂ ਮਤਲਬ ਜਿਹੜੇ ਉਦੋਂ ਦਾ ਮਤ ਸੀਗਾ ਉਹ ਸਾਰੇ ਮੰਨਦੇ ਸੀਗੇ ਵੀ ਇਹ ਸਵਰਗ ਹੈ ਇਹਨਾਂ ਦੇ ਕਿਸੇ ਵੀ ਪੁਰੀ ਦੇ ਵਿੱਚ ਤੁਸੀਂ ਜਾਂਦੇ ਹੋ ਸਾਰੇ ਸਵਰਗ ਆ ਕੋਈ ਬ੍ਰਹਮਾ ਦੇ ਸਵਰਗ ਦੇ ਨਾਲ ਰਹਿੰਦਾ ਹੈਗਾ ਉਸ ਸਵਰਗ 'ਚ ਰਹਿੰਦਾ ਕੋਈ ਇੰਦਰ ਦੇ ਸਵਰਗ ਵਾਲੇ 'ਚ ਰਹਿੰਦਾ ਕੋਈ ਦੂਏ ਦੇ ਸ਼ਿਵ ਦੇ ਵਾਲੇ 'ਚ ਰਹਿੰਦਾ ਇੱਦਾਂ ਛੇ ਪੁਰੀਆਂ ਮੰਨੀਆਂ ਗਈਆਂ ਤਾਂ ਜਿਹੜਾ ਸੱਤਵੀਂ ਪੁਰੀ ਮੰਨੀ ਗਈ ਹੈਗੀ ਆ ਉਹ ਹੈਗੀ ਸਾਡੀ ਆਰਥ ਇੱਦਾਂ ਜਦ ਅਸੀਂ ਗੱਲ ਕਰਦੇ ਹਾਂ ਪਾਤਾਲਾਂ ਪਾਤਾਲ ਉਦੋਂ ਪਾਤਾਲ ਵੀ ਜਿਹੜੇ ਸੀਗੇ ਉਹ ਸੱਤ ਪਾਤਾਲ ਮੰਨਦੇ ਸੀਗੇ I'm not going to go into that detail, but just to give you some idea about that one, Patal. Adhikarne na underworld, oda matlab siga, be kahi jadi hai ki hai, itanda bhi ilaka hai ga, itanda bhi region hai ki hai. Between earth and sun, o ek patal hai. Ode vich bhi kahi tarah de loki rehnde hai ge, okay? ਇੱਕ ਪਤਾਲ ਹੈਗਾ ਇੱਥੋਂ ਲੈ ਕੇ ਜਿੱਥੇ ਧਰੂ ਤਾਰਾ ਹੈਗਾ ਉਹਦੇ ਵਿਚਾਲੇ ਹੈਗਾ ਉਹ ਵੀ ਇੱਕ ਪਤਾਲ ਮੰਨਿਆ ਗਿਆ ਸੀਗਾ ਫਿਰ ਮੰਨਿਆ ਗਿਆ ਸੀਗਾ ਵੀ ਜਿਹੜੇ ਸੰਨ ਤੋਂ ਲੈ ਕੇ ਦੂਜਿਆਂ ਤਾਰਾਂ 'ਤੇ ਜਾਂਦੇ ਉਹ ਵੀ ਇੱਕ ਪਤਾਲ ਹੈਗਾ ਸੋ ਜਦ ਅਸੀਂ ਆ ਪ੍ਰੇਤ ਭੂਤ ਜਾਂ ਹੋਰ ਸਾਰੀਆਂ ਜਿਹੜੀਆਂ ਇੱਦਾਂ ਦੀਆਂ ਗੱਲਾਂ ਕਰਦੇ ਸੀ ਨਾ ਉਹ ਸਾਰੇ ਜਿਹੜੇ ਦੇਵਰ ਅਸਾਈਨਡ ਵਿਆਜ ਜਿੱਥੇ ਜਾਂਦੇ ਹੈਗੇ ਆ ਦੈਤ ਪੁਰੀਆਂ ਜਿਹੜੀਆਂ ਸਵਰਗ ਵਾਲੀਆਂ ਉਹ ਉੱਪਰ ਸੀਗੀਆਂ ਜਿਹੜੇ ਦੈਤ ਲੜੇ ਸੀਗੇ ਉਹਨਾਂ ਦੇ ਨਾਲ ਦੇਵਤਿਆਂ ਦੇ ਨਾਲ ਉਹਨਾਂ ਦੀ ਵੀ ਰੀਜਨ ਹੈਗੀ ਆ ਵੇਅਰ ਦੇ ਲਿਵ ਦੇ ਵਨ ਪਾਤਾਲ ਫਾਦਾ ਸ਼ੇਖ ਨਾਗ ਜਿਹੜਾ ਹੈਗਾ ਜਿੱਥੇ ਬੈਠ ਕੇ ਆਪਣੇ ਹਜ਼ਾਰਾਂ ਸਿਰ ਲਾ ਕੇ ਤਾਂ ਉਹ ਆਪਣਾ ਵਾਹਿਗੁਰੂ ਦਾ ਨਾਮ ਜਪ ਰਿਹਾ ਉਹ ਵੀ ਇੱਕ ਪਾਤਾਲ ਹੈਗਾ ਉਹ ਕਹਿੰਦੇ ਨਾ ਬਾਵਨ ਨੇ ਜਦ ਉਹਦੇ ਬਲ ਰਾਜਾ ਦੇ ਉੱਤੇ ਪੈਰ ਰੱਖੇ ਧਰਤੀ ਦੇ ਉੱਤੇ ਰੱਖਿਆ ਤਾਂ ਬਲ ਰਾਜਾ ਜਿਹੜਾ ਸੀਗਾ ਉਹ ਪਾਤਾਲ ਦੇ ਵਿੱਚ ਚਲੇ ਗਿਆ ਪਰ ਉਹਨੇ ਉਹਨੂੰ ਵਰ ਦਿੱਤਾ ਸੀਗਾ ਵੀ ਜੋ ਕੁਛ ਤੂੰ ਕਹੇਗਾ ਮੈਂ ਕਰੂੰਗਾ ਤਾਂ ਉਹਨੇ ਕਿਹਾ ਸੀ ਵੀ ਤੂੰ ਹੁਣ ਇੱਥੇ ਬੈਠ ਕੇ ਤਾਂ ਮੇਰਾ ਜਿਹੜਾ ਹੈਗਾ ਜਪ ਕਰਨਾ ਤਾਂ ਸ਼ੇਖ ਨਾਗ ਦੀ ਮੰਗ ਕਰ ਸਮਥਿੰਗ ਲਾਈਕ ਦੈਟ ਸੋ ਇਹ ਜਿਹੜੇ ਪਾਤਾਲ ਸੀਗੇ ਇੱਦਾਂ ਸੱਤ ਮੰਨੇ ਗਏ ਸੀ ਪਰ ਗੁਰੂ ਸਾਹਿਬ ਨੇ ਇਹ ਸਾਰਾ ਕੁਛ ਕੰਡੈਮ ਕੀਤਾ ਪਾਤਾਲਾਂ ਪਾਤਾਲ ਲੱਖ ਅਗਾਸਾਂ ਅਗਾਸ ਉਹ ਕਹਿੰਦੇ ਵੀ ਤੁਸੀਂ ਸੂਰਜ ਦੇ ਵਿਚਾਲੇ ਤਾਂ ਇਹਦੇ ਕਰ ਦਿੱਤਾ ਹੈਗਾ ਸੂਰਜ ਜਿਹੜੇ ਹੈਗੇ ਆ ਉਹ ਤਾਂ ਕਰੋੜ ਆ ਸੋ ਇਹਦਾ ਮਤਲਬ ਜਿਹੜੇ ਪਾਤਾਲ ਪਤੂਲ ਵੀ ਜਿਹੜੇ ਤੁਸੀਂ ਮੰਨਦੇ ਇਹ ਵੀ ਕਰੋੜਾਂ ਹੀ ਹੈਗੇ ਆ So Guruji did not endorse any of that philosophy, but what he is saying is, you know, no matter what you say, you know, what those puriyan are, tahe jad chaudhan bhavan bhi kehne hai na, kaiyan thaan te aadhyan ta chaudhan bhavan jehde oh mante sige, oh bhi ehi ho janda hai, bhe oh jehde chhe swarg man gaya, heaven, ta jehdiyan sige ya dujhe nark wale, baki chhe jehde hai gaya, sat oh ho gaya, ta ek jehdi hai ki tahti vich pa ke, eh bhavan,
ਵੀ ਜਿੱਥੇ ਸਾਰਾ ਕੁਛ ਰਹਿੰਦਾ ਹੈਗਾ ਉਹਨਾਂ ਨੇ ਉਦੋਂ 14 ਮੰਨੇ ਹੋਏ ਸੀਗੇ ਅਤੇ ਗੁਰੂ ਸਾਹਿਬ ਨੇ ਇਹ ਵੀ ਕੰਡੈਮ ਕੀਤਾ ਵੀ ਇਹ 14 ਨਹੀਂ ਵੀ ਇਹ ਤਾਂ ਬਹੁਤ ਭਵਨ ਵੀ ਬਹੁਤ ਜ਼ਿਆਦਾ ਬਣ ਜਾਂਦੇ ਹੈਗੇ ਠੀਕ ਹੈ ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਜੇ ਮੈਂ ਜਿਹੜੇ ਵੀ ਤੁਸੀਂ ਪੁਰੀਆਂ ਕਹਿੰਦੇ ਮੈਂ ਉਹਨਾਂ ਦਾ ਸਾਰਾ ਕੁਛ ਮਾਲ ਧਨ ਸਭ ਕੁਛ ਇਕੱਠਾ ਕਰ ਲਵਾਂ ਐਵਰੀਥਿੰਗ ਇਹਦੇ ਆ ਉਹ ਕਹਿੰਦੇ ਮਨ ਜਿਹੜਾ ਉਹਦੇ ਨਾਲ ਵੀ ਰੱਜ ਨਹੀਂ ਸਕਦਾ ਗੁਰੂ ਸਾਹਿਬ ਨੇ ਇਹਦੇ ਵਿੱਚ ਇਹ ਗੱਲ ਕੀਤੀ ਵੀ ਯੂ ਕੈਨ ਨਾਟ ਸੈਚੂਏਟ ਦ ਮਨ ਬਾਏ ਪ੍ਰੋਵਾਈਡਿੰਗ ਇਟ ਵਟਐਵਰ ਇਟ ਵਾਂਟਸ ਯੂ ਨੋ ਯੂ ਵਿਲ ਨੈਵਰ ਰੀਚ ਦੈਟ ਯੂ ਨੋ ਸਟੇਟ ਸੈਟਿਸਫਾਈਡ ਠੀਕ ਹੈ ਸੋ ਹੁਣ ਇਹਦੇ ਵਿੱਚ ਉਹਨਾਂ ਨੇ ਭਾਰ ਦਾ ਮਤਲਬ ਹੁੰਦਾ ਵੀ ਜਿਹੜੇ ਲੋਡ ਹੋਣੇ ਲੋਡ ਬੰਨਣਾ ਭਾਰ ਵੀ ਜਿਹੜੇ ਲੋਡ ਉਹਨਾਂ ਨੂੰ ਬੰਨ ਲੈਣਾ ਉਹਨਾਂ ਦੀਆਂ ਗਠੜੀਆਂ ਬੰਨ ਕੇ ਇਕੱਠੀਆਂ ਕਰ ਲੈਣੀਆਂ ਸੋ ਇਹਦੇ ਵਿੱਚ ਇਹ ਹੋ ਗਿਆ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੂਰੀਆਂ ਭਾਰ ਦਾ ਹੰਗਰ ਆਫ ਦਾ ਗ੍ਰੀਡੀ ਮਾਇੰਡ ਕੈਨ ਨਾਟ ਬੀ ਅਪੀਜ਼ਡ ਈਵਨ ਇਫ ਆਈ ਪੋਜ਼ੈਸ ਲੋਡਸ ਆਫ ਗੁੱਡਸ ਆਫ ਇੰਟਾਇਰ ਵਰਲਡ ਵਰਲਡ ਮੈਂ ਕਰਦਾ ਯੂਨੀਵਰਸ ਜੋ ਕੁਛ ਵੀ ਕਰਨਾ ਅਤੇ ਜਿੰਨੀ ਵੀ ਉਹਦੀ ਕ੍ਰੀਏਸ਼ਨ ਹੈਗੀ ਹੈ ਸਾਰੀ ਕ੍ਰੀਏਸ਼ਨ ਦੀ ਇਕੱਠੀ ਕਰ ਨੈਕਸਟ ਵਨ ਸਹਿਸ ਸਿਆਣਪਾ ਲੱਖ ਹੋਹੇ ਹੋਹੇ ਪਹਿਲਾਂ ਤਾਂ ਇਹਦੇ ਵਿੱਚ ਸਹਿਸ ਦਾ ਮਤਲਬ ਹਜ਼ਾਰਾਂ ਸਿਆਣਪਾ ਵੀ ਆਲਰੇਡੀ ਟਾਕਟ ਅਬਾਊਟ ਸਜੈਸਟੀ ਜਾਂ ਜਿਹੜੀਆਂ ਹੈਗੀਆਂ ਪ੍ਰੂਡੈਂਟ ਸਰਵਟੀ ਜਿਹਨਾਂ ਨੂੰ ਕਹਿੰਦੇ ਹਾਂ ਲੱਖ ਮੀਨ 100 and 1000 ਹੋਏ ਹੋਏ ਜਿਹੜਾ ਵਰਡ ਹੈਗਾ ਨਾ ਇਹਦਾ ਮਤਲਬ ਹੁੰਦਾ ਹੋਏ ਹੋ ਜਾਣ ਓਕੇ ਤਾਂ ਇੱਕ ਨਾ ਚੱਲੇ ਨਾ ਇਹਨਾਂ ਵਿੱਚੋਂ ਇੱਕ ਵੀ ਆ ਗਿਆ ਕਿ ਨਹੀਂ ਇੱਕ ਵਾਲਾ ਇੱਕ ਵੀ ਇੱਕ ਨਾ ਚੱਲੇ ਨਾ ਉਹ ਕਹਿੰਦੇ ਜਿੰਨੀਆਂ ਮਰਜ਼ੀ ਕਰ ਲਓ ਅਤੇ ਨਾਰਗੁਣ ਕੌਣ ਵੇਲ ਜੋ ਹੈ ਗੁਣ ਕੋ ਤੇਰੇ ਨਾਲ ਨਹੀਂ ਜਾਂਦੇ ਆ ਨਾਰਗੁਣ ਕੋ ਕੰਪਨੀ ਯੂ ਵੈਨ ਯੂ ਲੀਵ ਦਿਸ ਓਕੇ ਦੇ ਆਰ ਨਾਟ ਗੋਇੰਗ ਟੂ ਬੀ ਵਿਦ ਯੂ ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਈਵਨ ਇਫ ਆਈ ਮੇ ਪੋਜ਼ੈਸ ਥਾਊਜ਼ੈਂਡ ਆਫ ਪ੍ਰੂਡੈਂਟ ਸੈਟਲਟੀ ਬਟ ਨਾਟ ਈਵਨ ਵਨ ਸ਼ੈਲ ਗੋ ਅਲੋਂਗ ਵਿਦ ਮੀ ਇਨ ਦੈਟ ਅਖੀਰ ਦੇ ਉੱਤੇ ਮੇਰੇ ਨਾਲ ਇਹਦੇ ਵਿੱਚ ਕੁਛ ਨਹੀਂ ਹੁੰਦਾ ਹੁਣ ਆ ਗਿਆ ਕਿਸ ਸਚਾਰਾ ਹੋਈਆ ਕਿ ਕੂੜੇ ਟੁੱਟੇ ਪਾ ਹੁਣ ਇਹਦੇ ਵਿੱਚ ਉਹ ਫਿਰ ਸਵਾਲ ਗੁਰੂ ਸਾਹਿਬ ਕਹਿੰਦੇ ਆ ਵੀ ਜੇ ਲੋਕ ਹੁਣ ਸਾਰਾ ਕੁਛ ਇੱਦਾਂ ਕਰਦੇ ਨੈਚੁਰਲੀ ਸੀਗਾ ਜੇ ਹੁਣ ਗੁਰੂ ਸਾਹਿਬ ਨੇ ਉਪਦੇਸ਼ ਦੇਣਾ ਹੈਗਾ ਵੀ ਤੁਸੀਂ ਆਹ ਵੀ ਨਹੀਂ ਕਰ ਇਹਨਾਂ ਵੀ ਨਹੀਂ ਕਰ ਸਕਦੇ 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 ਸੋ ਨੈਚੁਰਲ ਕੁਐਸਚਨ ਕਮਸ ਆ ਸੋ ਵਟ ਇਜ਼ ਦ ਵੇ ਹਾਊ ਕੈਨ ਯੂ ਬਿਕਮ ਦ ਹਾਊਸ ਆਫ ਦੈਟ ਟਰੂਥ ਆਫ ਗਾਡ ਉਹ ਹੁਣ ਉਹਨਾਂ ਨੇ ਸਵਾਲ ਜਦ ਪੁੱਛਿਆ ਹੁਣ ਇਹਦੇ ਵਿੱਚ ਅਸੀਂ ਪਹਿਲਾਂ ਦੇਖੀਏ ਕਿ ਦਾ ਮਤਲਬ ਹੀ ਇਹ ਹੁੰਦਾ ਹਾਓ ਸੁਚਿਆਰਾ ਕਿਸ ਤਰ੍ਹਾਂ ਹੋਈਏ ਹੋ ਸਕੀਦਾ ਕੈਨ ਬੀ ਕਮ ਕੂੜਾ ਅਗੇਨ ਇੱਕ ਮੈਂ I should have explained it, the first point, you know, when we start socha, chuppa, ithe, kuda, jad bhi hai na koi noun ho. Be careful, not the verb, noun. Jad koi bhi noun hove, ode utte dilama lagiya hon. Simple way to remember is, unna vichon ek lam jehdi hundi hai na, ਉਹ ਹੈਗੀ ਆ ਦੇ ਦ ਪ੍ਰੈਪੋਜੀਸ਼ਨ ਦੈਟਸ ਵਾਈ ਇਟਸ ਅ ਕੇਸ ਓਕੇ ਨਾਊਨ ਹੋਵੇ ਦੋ ਦਲਾਵਾਂ ਲੱਗੀਆਂ ਉਹਦਾ ਮਤਲਬ ਜੇ ਤਾਂ ਇੱਕ ਲਾਮ ਵਾਲਾ ਹੁੰਦਾ ਉਹ ਹੀ ਬਣ ਜਾਣਾ ਵਰਮਾ ਨੂੰ ਜੇ ਤੂੰ ਜੇ ਵਰਮ ਹੋਵੇ ਤਾਂ ਪਰ ਉਹਨੂੰ ਜੇ ਵਰਮ ਹੋਵੇ ਆਮ ਸੋਰੀ ਆਈ ਸ਼ੁੱਡ ਨਾਟ ਹੈਵ ਬ੍ਰੌਡ ਦੈਟ ਵੇ ਯੂ ਵਿਲ ਬੀ ਕਨਫਿਊਜ਼ ਜੇ ਵਰਮ ਹੋਵੇ ਕੋਈ ਵੀ ਅੱਖਰ ਓਕੇ ਹੋਵੇ ਦੋ ਦਲਾਵਾਂ ਲੱਗੀਆਂ ਹੈਗੀਆਂ ਦੈਟ ਇਜ਼ ਆਲਵੇਜ ਸਿੰਗੂਲਰ ਵਰਡ ਓਕੇ ਐਂਡ ਇਟ ਇਜ਼ ਐਸੋਸੀਏਟਡ ਵਿਦ ਥਰਡ ਪਰਸਨ ਪਰ ਜੇ ਦੋ ਦਲਾਵਾਂ ਨਾਊਨ ਦੇ ਨਾਲ ਲੱਗੀਆਂ ਹੋਣ ਤਾਂ ਦੈਟਸ ਆਲਵੇਜ ਇਟ ਕੰਟੇਨ ਏ ਪ੍ਰੈਪੋਜੀਸ਼ਨ ਓਕੇ ਸੁਚਾਰਾ ਹੋਈ ਹੈ
ਹੋਈ ਐ ਜਿੱਥੇ ਐੜਾ ਹੋਵੇ ਨਾ ਐੜਾ ਜਾਂ ਈੜੀ ਮਗਰੋਂ ਲੱਗੇ ਹੋਵੀ ਜਿੱਦਾਂ ਆ ਗਿਆ ਸੀ ਇੱਥੇ ਐੜਾ ਲੱਗਿਆ ਐੜਾ ਹੋ ਸਕੀ ਦਾ ਹੈ ਐੜੇ ਦੀਆਂ ਦਲਾਵਾਂ ਜਿਹੜੀਆਂ ਹੈਗੀਆਂ ਦੇ ਰੈਪਰਜੈਂਟ ਦੇ ਐਗਜੈਕਟਲੀ ਮੀਨਸ ਹੈ ਓਕੇ ਹੋ ਸਕੀ ਦਾ ਹੈ ਹੋਈ ਹੋ ਸਕੀ ਹੈ ਹੋ ਸਕੀ ਦਾ ਹੈ ਕਿਵ ਕੂੜਾ ਕਿਵ ਦਾ ਅਸੀਂ ਕਰ ਲਿਆ ਕੂੜਾ ਜਿਹੜੀ ਕੂੜ ਦੀ ਕੰਧ ਹੈਗੀ ਆ ਟੁੱਟਾ ਹੁਣ ਟੁੱਟਾ ਜਿਹੜਾ ਵਰਡ ਹੈਗਾ ਡੈਸੀਬਲ ਰਾਈਟ ਅਤੇ ਦੋ ਲਾਈਨ ਲੱਗੀਆਂ ਹੈਗੀਆਂ ਪਾਓ ਪਾਲ ਜਿਹੜੀ ਹੈਗੀ ਥਰਡ ਪਰਸਨ ਥਰਡ ਪਰਸਨ ਦੇ ਵਿੱਚ ਹੀ ਆ ਗਈ ਨਾ ਕੰਧ ਵੀ ਕੰਧ ਉਹ ਕਿੱਦਾਂ ਟੁੱਟ ਸਕਦੀ ਹੈ ਓਕੇ ਹੁਣ ਇਹਦੇ ਵਿੱਚੋਂ ਸਵਾਲ ਉੱਠਦਾ ਵੀ ਕੂੜ ਕਿਹਨੂੰ ਕਿਹਾ ਇਹ ਕਿਹੜੀ ਕੂੜ ਦੀ ਕੰਧ ਕਿਹੜੀ ਆ ਵੀ ਉਹ ਕਿਹੜੀ ਕੰਧ ਆ ਵੈਰੀ ਸਿੰਪਲ ਵੇ ਆਫ ਲੁਕਿੰਗ ਐਟ ਦਿਸ ਵਨ ਜਿੱਥੇ ਵੀ ਕਿਤੇ ਕੂੜ ਆਇਆ ਵਰਡ ਕੂੜ ਇਜ਼ ਦਾ ਆਪੋਜ਼ਿਟ ਆਫ ਸੱਚ ਓਕੇ ਸੱਚ ਹੁੰਦਾ ਜਿਹੜਾ ਸਦੀਵੀ ਹੋਵੇ ਰਾਈਟ ਸੱਚ ਕਹਿਣਾ ਡਾਇਰੈਕਟਲੀ ਚੇਂਜ ਵਿਦ ਟਾਈਮ ਇਟ ਡਜ਼ ਨਾਟ ਚੇਂਜ ਵਿਦ ਟਾਈਮ ਇਟਸ ਆਲਵੇਜ਼ ਬੀ ਦਾ ਸੇਮ ਨਾ ਉਹਦੀ ਫੋਰਮ ਨਾ ਕੁਛ ਵੀ ਤਾਂ ਹੀ ਵਾਹਿਗੁਰੂ ਨੂੰ ਕਿਹਾ ਵਾਹਿਗੁਰੂ ਵਾਹਿਗੁਰੂ ਰਹਿਣਾ ਹੈਗਾ ਉਹਨੇ ਕੁਛ ਨਹੀਂ ਕਰਨਾ ਚਾਹੇ ਉਹ ਸਰਗੁਣ ਰੂਪ ਜਾਂ ਦੂਏ 'ਚ ਹੈਗਾ ਇਟ ਵਿਲ ਬੀ ਯੂ ਨੋ ਵਾਹਿਗੁਰੂ ਵਾਹਿਗੁਰੂ ਹੈ ਓਕੇ ਸੋ ਜਿਹੜਾ ਇਹ ਹੁੰਦਾ ਕੂੜ ਕੂੜ ਉਹ ਚੀਜ਼ ਹੁੰਦੀ ਆ ਜਿਹਨੇ ਵੈਨਿਸ਼ ਹੋ ਜਾਣਾ ਇਟ ਵਿਲ ਡਿਸਅਪੀਅਰ ਇਟ ਵਿਲ ਚੇਂਜ ਵਿਦ ਟਾਈਮ ਉਹਨੂੰ ਕਹਿੰਦੇ ਕੂੜ ਹੁਣ ਇਹਦੇ ਵਿੱਚ ਕਿਉਂ ਇੱਦਾਂ ਲਿਖਿਆ ਹੈਗਾ ਕੂੜ ਕਿਸ ਚੀਜ਼ ਨੂੰ ਕਿਹਾ ਗਿਆ ਹੈਗਾ ਕੂੜ ਇਹਦੇ ਵਿੱਚ ਕਿਹਾ ਹੈਗਾ ਉਹ ਕੂੜ ਜਿਹੜੀ ਮਾਇਆ ਮਾਇਆ ਨੇ ਜਿਹੜੀ ਕੰਧ ਪਾਈ ਮਾਇਆ ਦੇ ਕਾਰਨ ਜਿਹੜੀ ਕੰਧ ਪਈ ਹੋਈ ਹੈਗੀ ਆ ਓਕੇ ਰਿਮੈਂਬਰ ਆਪਾਂ ਜਦ ਕੀਤਾ ਸੀਗਾ ਸ਼ਬਦ ਕਬੀਰ ਜੀ ਦਾ ਕਿਉਂ ਲੀਜੇ ਗੜ ਪੰਕਾ ਪਾਏ ਦੋਵਰ ਕੋਟ ਆਤੇ ਵਿਖਾਏ ਉਹਦੇ ਵਿੱਚ ਕੀਤਾ ਸੀ ਨਾ ਉਹਦੇ ਵਿੱਚ ਕੀ ਆ ਦੋਵਰ ਕੋਟ ਦਾ ਕੀ ਮਤਲਬ ਸੀਗਾ ਦੋ ਕੰਧ ਵੀ ਜਿਹੜੀ ਹੈਗੀ ਆ ਬਹੁਤ ਪੱਕੀ ਆ ਉਹ ਦੋਹਰੀ ਕੰਧ ਆ ਅਤੇ ਇਕੱਲੀ ਕੰਧ ਨਹੀਂ ਉਹ ਬਹੁਤ ਭਾਰੀ ਕਿੱਥੋਂ ਆਈ ਹੈਗੀ ਆ ਉਹ ਦੁਬਧਾ ਜਿਹੜੀ ਮਾਇਆ ਦੇ ਵਿੱਚੋਂ ਸਾਡੇ ਅੰਦਰ ਦੁਬਧਾ ਪੈਦਾ ਹੋ ਜਾਂਦੀ ਹੈ ਨਾ ਮੈਂ ਕਰਾਂ ਜਾਂ ਨਾ ਕਰਾਂ ਆਹ ਚੰਗਾ ਆ ਆਹ ਮਾੜਾ ਹੈਗਾ ਇੱਦਾਂ ਆ ਤਾਂ ਆਹ ਨਹੀਂ ਇਹਨੂੰ ਛੱਡ ਦਿਓ ਜਾਂ ਕਰ ਦਿਓ ਉਹ ਦੁਬਧਾ ਜਿਹੜੀ ਹੈਗੀ ਆ ਉਹਦੇ ਕਰਕੇ ਆਉਂਦੀ ਹੈਗੀ ਆ ਇਸੇ ਕਰਕੇ ਅਸੀਂ ਜਿਹੜਾ ਉਹ ਦੁਬਧਾ ਆਉਂਦੀ ਆ ਉਹ ਸਾਨੂੰ ਭਰਮ ਦੇ ਵਿੱਚ ਪਾਉਂਦੀ ਹੈਗੀ ਆ ਭਰਮ ਡਾਊਟਸ ਦੇ ਵਿੱਚ ਪਾ ਦਿੰਦੀ ਹੈਗੀ ਹੈ ਸਾਨੂੰ ਅਲੂਜਨ ਦੇ ਵਿੱਚ ਲੈ ਜਾਏ ਅਲੂਜਨ ਵੀ ਜਿਹੜੀ ਹੈਗੀ ਉਹ ਵੀ ਕੂੜ ਬਣ ਗਿਆ ਨਾ ਸੋ ਐਕਚੁਅਲ ਜਿਹੜਾ ਮੀਨਿੰਗ ਇਹਦੇ ਵਿੱਚ ਆ ਜਾਂਦਾ ਹੈਗਾ ਨਾ ਉਹ ਇਹ ਆ ਇਹ ਜਿਹੜੀ ਮਾਇਆ ਨੇ ਅਲੂਜਨ ਕ੍ਰੀਏਟ ਕੀਤੀ ਹੋਈ ਆ ਨਾ ਉਹਦੀ ਕੰਧ ਦੀ ਗੱਲ ਹੋ ਰਹੀ ਹੈ ਉਹ ਕਿੱਥੇ ਉਹ ਹੈਗੀ ਆ ਮਮਤਾ ਤਾਂ ਹੋਮ ਹੈ ਮਮਤਾ ਜਿਹੜੀ ਆ ਕਿੱਥੋਂ ਆਈ ਆ ਗੁਰੂ ਸਾਹਿਬ ਨੇ ਸਾਫ਼ ਕਿਹਾ ਉਹ ਜਿਹੜੀ ਮਮਤਾ ਸੀਗੀ ਨਾ ਵਾਹਿਗੁਰੂ ਨੇ ਆਪ ਲਾਈ ਹੈਗੀ ਸਾਰਿਆਂ ਨਾਲ ਮਮਤਾ ਦੂਜੇ ਅੱਖਰਾਂ ਦੇ ਵਿੱਚ ਆ ਜਾਂਦਾ ਮੈਂ ਮੇਰੀ ਵਾਲਾ ਤਾਂ ਹੋਮੇ ਕੀ ਆ ਮੈਂ ਸਭ ਕੁਛ ਮੈਂ ਆ ਓਕੇ ਸੋ ਦੈਟਸ ਵਾਈ ਹੋਮੇ ਕਈਆਂ ਥਾਂ ਦੇ ਉੱਤੇ ਕਈਆਂ ਨੇ ਜਾਂ ਟੀਕਾਕਾਰਾਂ ਨੇ ਕਰਨਾ ਹੈਗਾ ਉਹਨਾਂ ਨੇ ਕਹਿਣਾ ਹੈਗਾ ਇਹ ਕਿਹਾ ਹੈਗਾ ਹੋਮੇ ਦੀ ਗੱਲ ਐਂਡ ਦੇ ਆਰ ਰਾਈਟ ਇਫ ਯੂ ਬ੍ਰੇਕ ਡਾਊਨ ਦਾ ਵਾਲ ਆਫ ਹੋਮੇ ਓਕੇ ਯੂ ਬਿਕਮ ਵਨ ਵਿਦ ਗੋਡ ਹੋਮੇ ਜਿਹੜਾ ਹੈਗਾ ਹੋਮੇ ਦੇ ਕਾਰਨ ਡਿਊ ਟੂ ਹੋਮੇ ਵੀ ਟੇਕ ਦਾ ਬਰਥ ਜਦ ਹੋਮੇ ਨੂੰ ਗੈਨਰੇਟ ਕਰ ਗਿਆ ਹੋਮ ਗਵਾਏ ਤਾਂ ਸ਼ੋ ਪਾਏ ਵਿਲ ਬਿਕਮ ਵਨ ਵਿਦ ਗੋਡ ਵਿਲ ਬਿਕਮ ਸਚਿਆ ਓਕੇ ਸੋ ਇਸ ਕਰਕੇ ਬਹੁਤ ਇੰਪੋਰਟੈਂਟ ਹੈਗਾ ਵੀ ਇਹਨੂੰ ਅੰਡਰਸਟੈਂਡ ਕਰਨਾ ਵੀ ਉਹ ਚੀਜ਼ ਜਿਹੜੀ ਸਦੀਵੀ ਨਹੀਂ ਹੈਗੀ ਉਹ ਚੀਜ਼ ਜਿਹੜੀ ਸਾਨੂੰ ਵਾਹਿਗੁਰੂ ਤੋਂ ਪਰਾਂ ਰੱਖਦੀ ਹੈਗੀ ਆ ਉਹਦੇ ਵਿੱਚ ਪਰਦਾ ਆਇਆ ਹੈਗਾ ਜਿੰਨੀ ਦੇਰ ਅਸੀਂ ਉਹਨੂੰ ਰਿਮੂਵ ਨਹੀਂ ਕਰਦੇ ਹੈਗੇ ਵੀ ਕੈਨ ਨਾਟ ਐਕਚੁਅਲੀ ਬਿਕਮ ਵਨ ਵਿਦ ਗੋਡ ਐਂਡ ਉਹ ਕਿੱਥੋਂ ਆਈ ਹੈਗੀ ਆ ਦੈਟ ਇਜ਼ ਦਾ ਇਫੈਕਟ ਆਫ ਮਾਇਆ ਐਂਡ ਦੈਟ ਇਜ਼ ਯੋਰ ਹੋਮੇ ਐਂਡ ਮਮਤਾ So relating to the previous lines then, is it basically saying that all these other things we're doing out of home,
ਜਾਂ ਕਿਉਂਕਿ ਹੈ ਨਾ ਉਹਦਾ ਜਿਹੜਾ ਹੈਗਾ ਮੋਸਟ ਇਹਦੇ ਵਿੱਚ ਇਹ ਜ਼ਰੂਰੀ ਨਹੀਂ ਵੀ ਇਹਨੇ ਉਹਨਾਂ ਨੇ ਇਹ ਕਿਹਾ, ਉਹਨਾਂ ਨੇ ਉਹਦੇ ਵਿੱਚ ਤਾਂ ਸਾਫ ਕਿਹਾ ਵੀ ਇਹ ਜਿਹੜੇ ਤਰੀਕੇ ਸੀਗੇ ਨਾ ਵੀ ਆਲ ਯੂ ਆਰ ਡੂਇੰਗ ਇਫ ਯੂ ਆਰ ਵਾਸ਼ਿੰਗ ਯੂਅਰ ਬਾਡੀ ਹਾਊ ਕੈਨ ਯੂ ਐਕਚੁਲੀ ਡੂ ਹਉਮੈ ਜਿਹੜੀ ਹੈਗੀ ਆ ਦੈਟ ਇਜ਼ ਪਾਰਟ ਆਫ ਡਿਊ ਟੂ ਯੂਅਰ ਮਨ ਓਕੇ ਸੋ ਜਿਹੜਾ ਮਨ ਨੂੰ ਅਸੀਂ ਕਲੀਨ ਕਰਨਾ ਹੈਗਾ ਇੱਥੇ ਹੁਣ ਜਿਹੜਾ ਹੈਗਾ ਇਸ ਸੈਪਰੇਟ ਫਰੋਮ ਦੈਟ ਇਨ ਦੈਟ ਸੈਂਸ ਹਉਮੈ ਜਿਹੜੀ ਹੈਗੀ ਆ ਮਨ ਦੀ ਅਸੀਂ ਕਰਨੀ ਤਾਂ ਹੀ ਜਿਹੜਾ ਉਪਨੋਂ ਵੀ ਦੱਸਿਆ ਸੀਗਾ ਉਹ ਮਨ ਇੱਥੇ ਤਾਂ ਆ ਗਿਆ ਬਾਕੀ ਤਿਆਂ ਨਾਲ ਵੀ ਜੋੜਿਆ ਹੈਗਾ ਵੀ ਜੇ ਤੁਸੀਂ ਬਾਹਰੋਂ ਤੁਸੀਂ ਧੋ ਵੀ ਲਿਆ ਉਹਦੇ ਨਾਲ ਮਾਇੰਡ ਜਿਹੜਾ ਹੈਗਾ ਯੂ ਕੈਨ ਨਾਟ ਕਲੈਂਸ ਯੂਅਰ ਮਾਇੰਡ ਲੱਗਦਾ ਓਕੇ ਪਰ ਜੇ ਉਹ ਕਰਨਾ ਹੈਗਾ ਇੱਕੋ ਹੀ ਤਰੀਕਾ ਹੈਗਾ ਉਹ ਹੈਗਾ ਵੀ ਉਹ ਹਉਮੈ ਦੀ ਕਾਰ ਤੋੜਨੀ ਹੈਗੀ ਆ ਤਾਂ ਤੁਸੀਂ ਜਾ ਸਕਦੇ ਹੈਗੇ ਹੁਣ ਅਗਲਾ ਜਿਹੜਾ ਪੁਆਇੰਟ ਹੈਗਾ ਉਹਦੇ ਵਿੱਚ ਉਹ ਕਹਿੰਦੇ ਹੈਗੇ ਆ ਹੁਕਮ ਰਜਾਈ ਚੱਲਣਾ ਨਾਨ ਲਿਖਿਆ ਨਾ ਉਹ ਕੂੜ ਦੀ ਕੰਧ ਕਿੱਦਾਂ ਟੁੱਟਦੀ ਹੈਗੀ ਆ ਹੁਕਮ ਦੇ ਵਿੱਚ ਚੱਲ ਕੇ ਓਕੇ ਹੁਕਮ ਹੁਣ ਦੇਖੋ ਅਗਲਾ ਕਰ ਲਿਆ ਹੁਕਮ ਜਿਹੜਾ ਹੈਗਾ ਇਟਸ ਆਲਸੋ ਏ ਨਾਊਨ ਕਿਉਂਕਿ ਸਿਆਰੀ ਲੱਗੀ ਹੋਈ ਹੈਗੀ ਆ ਅੰਕੜ ਉੜ ਗਿਆ ਹੈਗਾ ਸਿਆਰੀ ਲੱਗੀ ਹੋਈ ਹੈਗੀ ਆ ਉਹਦਾ ਮਤਲਬ ਹੈਗਾ ਹੁਕਮ ਵਿੱਚ ਦੇਰ ਦੇ ਪ੍ਰੈਪੋਜੀਸ਼ਨ ਇਟਸ ਕੇਸ ਓਕੇ ਹੁਕਮ ਵਿੱਚ ਓਕੇ ਰਜਾਈ ਰਜਾਈ ਦਾ ਮਤਲਬ ਹੁੰਦਾ ਰਜ਼ਾ ਦਾ ਮਾਲਕ ਵਾਹਿਗੁਰੂ ਜਿਹਨੂੰ ਅਸੀਂ ਕਹਿ ਦਿੰਦੇ ਹੈਗੇ ਓਕੇ ਵਾਹਿਗੁਰੂ ਦੇ ਹੁਕਮ ਵਿੱਚ ਜਿਹੜਾ ਚੱਲਣਾ ਹੈਗਾ ਨਾ ਚੱਲਣਾ ਮੀਨ ਟੂ ਐਕਚੁਲੀ ਲਿਵ ਇਨ ਦੈਟ ਹੁਕਮ ਓਕੇ ਨਾਨਕ ਹੇ ਨਾਨਕ ਕੱਕੇ ਨੂੰ ਔਂਕੜ ਨਹੀਂ ਲੱਗਾ ਇਹਦੇ ਵਿੱਚ ਹੁਣ ਨਾਨਕ ਜਿਹੜਾ ਹੈਗਾ ਇਟ ਬਿਕਮਸ ਵੋਕੇਟਿਵ ਇਨ ਦਿਸ ਪਰਟੀਕੁਲਰ ਕੇਸ ਵੋਕੇਟਿਵ ਹੋਣ ਦੇ ਕਰਕੇ ਹੇ ਨਾਨਕ ਗੁਰੂ ਸਾਹਿਬ ਆਪਣੇ ਦੂਜੇ ਅੱਖਰਾਂ ਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਉੱਥੇ ਗੁਰੂ ਸਾਹਿਬ 'ਤੇ ਛਾਪ ਲਾਉਂਦੇ ਆ ਅਤੇ ਆਹ ਜਿਹੜਾ ਆਹ ਸੱਚ ਆ ਇਸ ਤਰੀਕੇ ਨਾਲ ਤੁਸੀਂ ਇਹ ਕਰਨਾ ਹੈਗਾ ਅਤੇ ਹੇ ਨਾਨਕ ਨਾਲੇ ਫਿਰ ਆ ਗਿਆ ਕਿ ਨਹੀਂ ਆਪਣੇ ਆਪ ਨੂੰ ਐਡਰੈਸ ਕੀਤਾ ਆ ਗਿਆ ਕਿ ਨਹੀਂ ਵੀ ਮੈਂ ਤਾਂ ਹੀ ਉਹਦੇ ਵਿੱਚ ਰਹਾਂ ਤਾਂ ਹੋਰ ਸਾਰੇ ਆ ਜਾਂਦੇ ਹੈਗੇ ਆ ਸੋ ਨਾਓ ਯੂ ਕੈਨ ਸੀ ਦੈਟ ਦ ਰਿਲੇਸ਼ਨਸ਼ਿਪ ਵਿਦ ਯੂ ਆਰ ਟ੍ਰਾਂਸਲੇਟਿੰਗ ਯੂ ਨੋ ਇਟ ਸ਼ੁੱਡ ਬੀ ਡਨ ਦੈਟ ਲਿਖਿਆ ਨਾ ਇਟਸ ਵੈਰੀ ਕੰਪਲੀਕੇਟਡ ਟੂ ਐਕਚੁਲੀ ਅੰਡਰਸਟੈਂਡ ਦੈਟ ਲਿਖਿਆ ਨਾ ਹੁਕਮ ਰਚਾਈ ਚੱਲਣਾ ਲਿਖਿਆ ਨਾ ਜੇ ਸਾਡੇ ਨਾਲ ਹੀ ਲਿਖਿਆ ਆਇਆ ਹੈਗਾ ਦੈਨ ਵਟਸ ਦ ਪ੍ਰੋਬਲਮ ਰਹੀ ਚੱਲ ਦੈਨ ਵਾਈ ਆਰਟ ਵੀ ਐਕਚੁਲੀ ਡੂਇੰਗ ਕੀ ਗੱਲ ਹੋਈ ਹੈਗੀ ਓਕੇ ਜਦ ਅਸੀਂ ਅਗਲਾ ਸ਼ਬਦ ਪੜ੍ਹਨਾ ਉਹਦੇ ਵਿੱਚ ਆ ਜਾਣਾ ਹੁਕਮੇ ਅੰਦਰ ਸਭ ਕੋਲ ਬਾਹਰ ਹੁਕਮ ਹੋਣ ਤਾਂ ਬਾਹਰ ਕੋਈ ਹੈ ਹੀ ਨਹੀਂ ਜਦ ਅਸੀਂ ਦੂਜੀ ਕਰਾਂਗੇ ਆਲ ਐਡਰੈਸ ਬੈਰ ਪਾਰਟ ਐਟ ਦੈਟ ਟਾਈਮ ਆਈ ਜਸਟ ਵਾਂਟ ਟੂ ਪੁਆਇੰਟ ਆਊਟ ਤਾਂ ਫਿਰ ਕੁਐਸਚਨ ਮਨ ਦੇ ਵਿੱਚ ਇਹ ਆਉਂਦਾ ਹੈਗਾ ਸੋ ਵਟਸ ਦ ਪ੍ਰੋਬਲਮ ਜੇ ਨਾਲ ਲਿਖਿਆ ਇਹਦੇ ਵਿੱਚ ਤੁਹਾਨੂੰ ਅੰਡਰਸਟੈਂਡ ਕਰਨਾ ਪੈਣਾ ਹੈਗਾ ਵੀ ਹੁਕਮ ਕੀ ਚੀਜ਼ ਹੁੰਦਾ ਤਾਂ ਰਜ਼ਾ ਕੀ ਚੀਜ਼ ਹੁੰਦੀ ਹੈ ਹੁਕਮ ਦਾ ਮਤਲਬ ਹੁੰਦਾ ਵੀ ਕੋਈ ਵੀ ਜਿਹੜੀ ਤੁਹਾਨੂੰ ਸਪੈਸੀਫਿਕ ਇੰਸਟਰਕਸ਼ਨ ਦਿੱਤੀ ਹੋਈ ਆ ਜਾਂ ਆਰਡਰ ਕੀਤਾ ਹੈ ਜਾਂ ਤੁਹਾਨੂੰ ਕਮੈਂਡ ਕੀਤਾ ਹੈ ਵੀ ਤੁਸੀਂ ਆ ਕਰੋ ਉਹ ਹੈਗਾ ਹੁਕਮ ਰਜ਼ਾ ਰਜ਼ਾ ਦਾ ਮਤਲਬ ਹੁੰਦਾ ਮਰਜ਼ੀ ਓਕੇ ਬਹੁਤ ਸਾਰੇ ਕਹਿੰਦੇ ਨਾ ਹੁਕਮ ਰਜ਼ਾ ਇਹਨਾਂ ਦੇ ਵਿੱਚ ਕੀ ਹੁਕਮ ਰਜ਼ਾ ਤਾਂ ਪਾਣਾ ਇਹਨਾਂ ਤਿੰਨਾਂ ਦੇ ਵਿੱਚ ਕੀ ਫਰਕ ਹੈਗਾ ਤਿੰਨੇ ਦੇ ਆਰ ਡਿਫਰੈਂਟ ਜਸਟ ਲਾਈਕ ਯੂ ਨੋ ਇੰਗਲਿਸ਼ ਵਰਡ ਜਦ ਅਸੀਂ ਯੂਜ਼ ਕਰਦੇ ਹੈਗੇ ਹਾਂ ਜੇ ਇੰਗਲਿਸ਼ ਡਿਕਸ਼ਨਰੀ ਦੇ ਵਿੱਚ ਅਸੀਂ ਮੀਨਿੰਗ ਦੇਖਣ ਜਾਂਦੇ ਹਾਂ ਇੱਕੋ ਹੀ ਵਰਡ ਦੇ ਜਿਹੜੇ ਹੈਗੇ ਇੰਗਲਿਸ਼ ਦੇ ਵਿੱਚ ਹੋਰ 6-7 ਹੋਰ ਮੀਨਿੰਗ ਦੱਸੇ ਹੁੰਦੇ ਵੀ ਉਹੀ ਵਰਡ ਦੇ ਸਮਟਾਈਮਸ ਦੇ ਆਰ ਸਲਾਈਟਲੀ ਡਿਫਰੈਂਟ ਬਟ ਯੂ ਨੋ ਐਟਲੀ ਦੇ ਆਰ ਦਾ ਮੀਨਿੰਗ ਆਫ ਦਾ ਸੇਮ ਥਿੰਗ ਇੱਦਾਂ ਹੀ ਜਦ ਉਹ ਕਹਿ ਦਿੰਦੇ ਹੈਗੇ ਆ ਐਕਚੁਲੀ ਇਟ ਇਜ਼ ਵਨ ਐਂਡ ਦਾ ਸੇਮ ਇਨ ਮੋਸਟ ਕੇਸ ਬਟ ਦੇਰ ਇਜ਼ ਆਰ ਸਟਰਟੀ ਦੇਰ ਇਜ਼ ਅ ਡਿਫਰੈਂਸ ਇਨ ਦੈਟ ਰਜ਼ਾ ਦਾ ਮਤਲਬ ਹੀ ਇਹ ਹੈਗਾ ਅਤੇ ਜੋ ਵੀ ਵਾਹਿਗੁਰੂ ਦੀ ਰਜ਼ਾ ਹੈਗੀ ਆ ਜੋ ਉਹਦੀ ਮਰਜ਼ੀ ਹੈਗੀ ਆ ਨਾ ਜੋ ਕੁਛ ਵੀ ਉਹ ਕਰ ਰਿਹਾ ਹੈਗਾ ਜੋ ਕੁਛ ਵੀ ਹੋ ਰਿਹਾ ਹੈਗਾ ਜੋ ਵਟ ਐਵਰ ਇਜ਼ ਹੈਪਨਿੰਗ ਐਕਸੈਪਟ ਦੈਟ ਦੈਟਸ ਵਟ ਰਜ਼ਾ ਓਕੇ ਜਿਹੜਾ ਹੁਕਮ ਆ ਹੁਕਮ ਦਾ ਹੈਗਾ ਜੇ ਉਹਨੇ ਆਰਡਰ ਕੁਛ ਕੀਤਾ ਹੈਗਾ ਉਹ ਕਮੈਂਡ ਤਾਂ ਚੱਲਣਾ ਦਾ ਮਤਲਬ ਹੈਗਾ ਵੀ ਉਸ ਕਮੈਂਡ ਦੇ ਵਿੱਚ ਚੱਲਣਾ ਸੋ ਇਸ ਕਰਕੇ ਤੇ ਇਜ਼ ਦ ਡਿਫਰੈਂਸ ਬਿਟਵੀਨ ਦੈਟ ਓਕੇ ਸੋ ਉਹਦਾ ਕੀ ਮਤਲਬ ਹੋਇਆ
ਵੀ ਜੇ ਸਾਰੇ ਬੰਦੇ ਮੈਂ ਪਿਛਲੀ ਵਾਰੀ ਵੀ ਥੋੜ੍ਹਾ ਜਿਹਾ ਆਈ ਮੀਨ ਆਈ ਜਸਟ ਟੱਚ ਦੈਟ ਵਨ ਜਸਟ ਬਰੀਫਲੀ ਬਾਕੀ ਸਭ ਕੁਛ ਦੁਨੀਆਂ ਦੇ ਵਿੱਚ ਕੀ ਤਾਰੇ ਕੀ ਧਰਤੀ ਅਤੇ ਕੀ ਜਾਨਵਰ ਅਤੇ ਕੀ ਕੀੜੇ ਮਕੌੜੇ ਐਵਰੀਥਿੰਗ ਲਿਵਡ ਇਨ ਇਟ ਹੋਪਨ ਕੰਪਲੀਟਲੀ ਕੰਪਲੀਟਲੀ ਓਕੇ ਦੇ ਡੂ ਨਾਟ ਡੀਵੀਏਟ ਫਰੋਮ ਇਟ ਕਿਉਂਕਿ ਉਹ ਜਿਹੜਾ ਹੁਕਮ ਆ ਜਦੀ ਸ੍ਰਿਸ਼ਟੀ ਬਣਾਈ ਆ ਲਿਖਿਆ ਨਾਲ ਦਾ ਮਤਲਬ ਹੈਗਾ ਜਦੀ ਸ੍ਰਿਸ਼ਟੀ ਬਣਾਈ ਹੈਗੀ ਆ ਵੈਨ ਐਵਰ ਯੂ ਨੋ ਹੀ ਕ੍ਰੀਏਟਡ ਆਲ ਦੀ ਆਤਮਾ ਫਰੋਮ ਹਿਮਸਾ ਉਹਨਾਂ ਆਤਮਾ ਦੇ ਉੱਤੇ ਸਾਰਿਆਂ ਦੇ ਲਿਖਿਆ ਹੈਗਾ ਵੀ ਜੇ ਤੂੰ ਹੁਕਮ ਦੇ ਵਿੱਚ ਚੱਲੇਗਾ ਯੂ ਕੈਨ ਬਿਕਮ ਵਨ ਵਿਦ ਮੀ ਓਕੇ ਪਰ ਹੁਕਮ ਜਿਹੜਾ ਹੈਗਾ ਉਹ ਇੱਕੋ ਹੀ ਨਹੀਂ ਨਾਲ ਉਹਦੇ ਹੁਕਮ ਦੇ ਵਿੱਚ ਹੋਰ ਵੀ ਚੀਜ਼ਾਂ ਬਹੁਤ ਸਾਰੀਆਂ ਹੈਗੀਆਂ ਉਹ ਹੈਗਾ ਵੀ ਜਿਹੜੀ ਤੁਸੀਂ ਟ੍ਰੈਵ ਮਾਈਗ੍ਰੇਸ਼ਨ ਤੁਹਾਨੂੰ ਜਾਣੀ ਜੇ ਇੱਥੋਂ ਜਾਂਦੇ ਹੈਗੇ ਆ ਵੀ ਤੂੰ ਇੱਥੇ ਸਕਸੈਸਫੁਲ ਹੋ ਜਾਵੇਂਗਾ ਕਿ ਤੂੰ ਗਾਹਾਂ ਲਈ ਜੂਨ 'ਚ ਚਲੇ ਜਾਵੇਂਗਾ ਉਹਦੇ ਵਿੱਚ ਹੁਕਮ 'ਚ ਰਹੇਗਾ ਤੂੰ ਗਾਹਾਂ ਲਈ ਚਲੇ ਜਾਵੇਂ ਗਾਹਾਂ ਲਈ ਤੋਂ ਗਾਹਾਂ 'ਤੇ ਚਲੇ ਜਾਵੇਂਗਾ ਗਾਹਾਂ ਤੋਂ ਗਾਹਾਂ ਬੰਦੇ ਤਾਂ ਹੀ ਆ ਗਿਆ ਜਦ ਤੂੰ ਬੰਦੇ ਤਾਂ ਹੀ ਆ ਗਿਆ ਹੈਗਾ ਉਹਨੇ ਕੀ ਕੀਤਾ ਬੰਦੇ ਨੂੰ ਜਿਹੜੀ ਫਰੀਡਮ ਆਫ ਚੋਇਸ ਦੇ ਦਿੱਤੀ ਆ ਵੀ ਤੂੰ ਜਿਹੜਾ ਮੇਰਾ ਹੁਕਮ ਹੈਗਾ ਨਾ ਉਹਨੂੰ ਇਗਨੋਰ ਵੀ ਕਰ ਸਕਦਾ ਤੈਨੂੰ ਚੋਇਸ ਹੈ ਬਟ ਦੇਰ ਆਰ ਕੰਸੀਕੁਐਂਸਿਸ ਉਹਦੀ ਜਿਹੜੀ ਰਜ਼ਾ ਹੈਗੀ ਆ ਨਾ ਉਹ ਰਜ਼ਾ ਦੇ ਵਿੱਚ ਜਿਹੜੇ ਹੈਗੇ ਉਹ ਕੰਸੀਕੁਐਂਸਿਸ ਆ ਜਾਂਦੇ ਹੈਗੇ ਇਫ ਯੂ ਡੂ ਨਾਟ ਫੋਲੋ ਦਾ ਹੁਕਮ ਤੈਨੂੰ ਫਿਰ ਜਿਹੜੇ ਆ ਕੰਸੀਕੁਐਂਸ ਜਿਹੜੇ ਹੈਗੇ ਭੁਗਤਣੇ ਪੈਣੇ ਬਟ ਇਟ ਇਜ਼ ਯੋਰ ਚੋਇਸ ਯੂ ਲਵ ਇਟ ਡੂ ਇਟ ਸਟੇ ਇਨ ਦੈਟ ਦੈਨ ਯੂ ਵਿਲ ਬੀ ਇਨ ਦੈਟ ਟ੍ਰਾਂਸਮਾਈਗ੍ਰੇਸ਼ਨ ਤਾਂ ਜਿਹੜਾ ਹੈਗਾ ਦੁੱਖ ਸੁੱਖ ਜਿਹੜੇ ਹੈਗੇ ਆ ਦੋ ਦਾ ਤਾਂ ਕੰਸੀਕੁਐਂਸ ਓਕੇ ਜੇ ਤੂੰ ਵਿੱਚ ਚੱਲੇਗਾ ਹੁਕਮ ਦੇ ਤਾਂ ਫਿਰ ਤੈਨੂੰ ਸੁੱਖ ਮਿਲ ਜਾਊਗਾ ਜੇ ਤੂੰ ਨਾ ਵਿੱਚ ਚੱਲੇਗਾ ਤਾਂ ਉਹਦਾ ਕੰਸੀਕੁਐਂਸ ਜਿਹੜਾ ਹੁਣ ਹੈਗਾ ਦੁੱਖ ਹੋ ਜਾਵੇ ਸੋ ਇਸੇ ਕਰਕੇ ਇਹਦੇ ਵਿੱਚ ਤਾਂ ਉਹਨਾਂ ਨੇ ਕਿਹਾ ਵੀ ਇਹ ਨਾਲ ਹੀ ਲਿਖਿਆ ਇਹ ਸਾਰਿਆਂ ਦਾ ਪਹਿਲਾਂ ਤੋਂ ਹੀ ਸਾਰਿਆਂ ਦਾ ਲਿਖਿਆ ਤੁਰ ਤੋਂ ਲਿਖਿਆ ਜਾਂ ਤੁਸੀਂ ਪੜ੍ਹੋਗੇ ਨਾ ਬਹੁਤ ਸਾਰਿਆਂ ਦਾ ਟੀਕਾ ਉਹਨਾਂ ਨੇ ਕਹਿਣਾ ਤੁਰ ਤੋਂ ਲਿਖਿਆ ਇਹ ਸਾਡੇ ਨਾਲ ਹੀ ਆਇਆ ਹੈ ਲਿਖਿਆ ਆਇਆ ਵੀ ਹੁਕਮ ਦੇ ਵਿੱਚ ਚੱਲ ਅਸੀਂ ਹੁਣ ਰਹਿਣਾ ਹੈਗਾ ਇਸ ਹੁਕਮ ਦੇ ਵਿੱਚ ਹੁਣ ਮੈਂ ਵੀ ਆਰ ਆਲਮੋਸਟ ਡਨ ਵਿਦ ਇਟ ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰ ਦੇਵਾਂ ਫਿਰ ਉਹ ਹੁਕਮ ਹੈ ਕਿੱਥੇ ਓਕੇ ਹੁਣ ਬਾਕੀ ਦਿਨ ਤਾਂ ਲੋੜ ਨਹੀਂ ਹੈਗੀ ਜਿਹੜਾ ਉਹਨਾਂ ਨੇ ਲਿਖਿਆ ਉਹਨਾਂ ਨੂੰ ਤਾਂ ਹੁਕਮ ਵਿੱਚ ਚੱਲਣਾ ਉਹਨਾਂ ਨੂੰ ਤਾਂ ਐਕਸਪਲੇਨ ਉਹਨਾਂ ਨੂੰ ਫਰੀਡਮ ਨਹੀਂ ਦਿੱਤੀ ਹੋਈ ਹੈਗੀ ਵੀ ਤੁਸੀਂ ਇਹ ਤੋਂ ਬਾਹਰ ਜਾਣਾ ਉਪਦੇਸ਼ ਤਾਂ ਉੱਥੇ ਹੀ ਕਰਨ ਦੀ ਲੋੜ ਹੈਗੀ ਹੈ ਜਿੱਥੇ ਕੋਈ ਫੋਲੋ ਨਹੀਂ ਕਰਦਾ ਯੂ ਪ੍ਰੋਵਾਈਡ ਦ ਇੰਸਟਰਕਸ਼ਨ ਓਨਲੀ ਵੇਅਰ ਦੇ ਯੂ ਨੋ ਦੇਰ ਇਜ਼ ਦੇ ਪੋਸੀਬਿਲਿਟੀ ਯੂ ਨੋ ਸੰਬੋਡੀ ਇਜ਼ ਨਾਟ ਫੋਲੋਇੰਗ ਦੋਸ ਐਂਡ ਬਹੁਤ ਸਾਰੇ ਤਾਂ ਅਸੀਂ ਨਹੀਂ ਕਰਦੇ ਸਰ ਪੋਸੀਬਿਲਿਟੀ ਕੀ ਵੀ ਆਰ ਨਾਟ ਫੋਲੋਇੰਗ ਮੋਸਟ ਆਫ ਆਲ ਦੇਰ ਆਰ ਵੈਰੀ ਫਿਊ ਹੂ ਆਰ ਫੋਲੋਇੰਗ ਦਾ ਹੁਕਮ ਸੋ ਇਸੇ ਕਰਕੇ ਵਾਹਿਗੁਰੂ ਨੇ ਗਿਆਨ ਰੂਪ ਗੁਰੂ ਜਿਹੜਾ ਹੈਗਾ ਆ ਉਹ ਸਾਨੂੰ ਦਿੱਤਾ ਹੈ ਉਹ ਕੀ ਆ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਉਹ ਆਇਆ ਕਿੱਥੋਂ ਹੈਗਾ ਵਾਹਿਗੁਰੂ ਦੀ ਰਜ਼ਾ ਦੇ ਨਾਲ ਗਿਆਨ ਗੁਰੂ ਨੂੰ ਦਿੱਤਾ ਗਿਆ ਉਹ ਜਿਹੜਾ ਗਿਆਨ ਗੁਰੂ ਨੇ ਆਪਣੇ ਮੂੰਹੋਂ ਉਚਾਰਨ ਕਰਕੇ ਬਾਕੀ ਸਾਰਿਆਂ ਨੂੰ ਵੰਡਿਆ ਵੀ ਉਹਦਾ ਜਿਹੜਾ ਹੁਕਮ ਆ ਆਇਆ ਆਹ ਹੁਕਮ ਆ ਤਾਂ ਆਹ ਅਤੇ ਇਹਦੇ ਕੰਸੀਕੁਐਂਸ ਹੈਗੇ ਜੇ ਨਾ ਫੋਲੋ ਕਰੋਗੇ ਤਾਂ ਆਹ ਹੋਣਾ ਤਾਂ ਹੀ ਜਿਹੜਾ ਮਨਮੁੱਖ ਅਤੇ ਗੁਰਮੁਖ ਦੀ ਜਿਹੜੀ ਸਾਰੀ ਵਿਆਖਿਆ ਹੈਗੀ ਆ ਗੁਰਬਾਣੀ ਦੇ ਵਿੱਚ ਡੀਲ ਵਿਦ ਦੋਜ਼ ਟੂ ਥਿੰਗਸ ਜੇ ਤੂੰ ਨਾ ਕਰੇਗਾ ਗੁਰੂ ਨੂੰ ਫੋਲੋ ਤੂੰ ਮਨਮੁੱਖ ਆ ਜੇ ਤੂੰ ਕਰ ਲਵੇਂਗਾ ਤੂੰ ਗੁਰਮੁਖ ਬਣ ਜਾਵੇਂਗਾ ਦੈਨ ਯੂ ਕੈਨ ਅਚੀਵ ਯੂ ਨੋ ਐਟਲੀਸਟ ਸੁਚਿਆਰ ਪੁਣਾ ਯੂ ਕੈਨ ਬਿਕਮ ਸੁਚਿਆਰ ਸੋ ਇਹਦੇ ਵਿੱਚ ਇਹ ਜਿਹੜਾ ਐਕਸਪਲੇਨ ਕੀਤਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਇਹ ਤੁਹਾਡੇ ਨਾਲ ਹੀ ਲਿਖਿਆ ਹੈਗਾ ਵੀ ਤੂੰ ਰਜ਼ਾ ਦੇ ਵਿੱਚ ਉਹਦੇ 'ਚ ਚੱਲ ਓਕੇ ਪਰ ਯੂ ਡੂ ਹੈਵ ਅ ਚੋਇਸ ਵੀ ਹੁਕਮ ਦੇ ਵਿੱਚ ਚੱਲਣਾ ਜਾਂ ਨਹੀਂ ਚੱਲਣਾ ਬਟ ਦੈਨ ਇਹ ਨਾ ਕਹਿ ਵੀ ਦੋਸ਼ ਜਿਹੜਾ ਕਰਤੇ ਨੂੰ ਨਹੀਂ ਦੇਣਾ ਦੋਸ਼ ਕਰਮਾ ਆਪਣਾ ਵੀ ਜਿਹੜੇ ਤੁਸੀਂ ਫਿਰ ਕਰਮ ਕਰ ਰਹੇ ਹੈਗੇ ਆ ਉਹਨਾਂ ਦੇ ਕਰਕੇ ਯੂ ਆਰ ਦਾ ਵਨ ਹੂ ਅਰਨ ਵਟ ਐਵਰ ਯੂ ਆਰ ਕੈਨ ਯੂ ਡਿਜ਼ਰਵ ਇਨ ਅਦਰ ਵਰਡ ਸਿੰਪਲ ਲੈਂਗੁਏਜ ਓਕੇ ਇਹ ਸੀਗੀ ਪਹਿਲੀ ਪੌੜੀ ਤਾਂ ਆਪਾਂ ਹੁਣ ਜਿਹੜੀ ਦੂਜੀ ਪੌੜੀ ਹੈਗੀ ਆ ਵੀ ਐਟਲੀ ਸਟਾਰਟ ਨੈਕਸਟ ਟਾਈਮ ਐਂਡ ਆਮ ਗੋਇੰਗ ਟੂ ਐਟਲੀ
covered that one also pretty much in detail. You know, I'll cover just one party. And after that, we'll see, you know, if we can pick up some pace, you know, if we got the basic rules. The J Kitan, we can eat quite swallow, we can swallow, you can email me or you can call me, doesn't matter. ਪਰ ਇੱਦਾਂ ਨਾ ਸਾਂਝੋ ਵੀ ਆ ਕੇ ਆ ਸੀ ਤਾਂ ਫਿਰ ਬਾਅਦ ਦੇ ਵਿੱਚ ਤੁਸੀਂ ਕਹੋ ਤੇ ਉਹਨੇ ਆ ਕੇ ਆ ਸੀਗਾ ਵੀ ਇਟ ਡਜ਼ਨਟ ਮੇਕ ਸੈਂਸ ਬਟ ਲੈਟ ਮੀ ਹੈਵ ਏ ਚਾਂਸ ਟੂ ਐਕਸਪਲੇਨ ਇਟ ਯੂ ਨੋ ਵਟ ਇਟ ਵੇਅਰ ਆਮ ਕਮਿੰਗ ਫਰੋਮ ਵਾਈ ਆਈ ਸੈਡ ਸਮਥਿੰਗ ਇਨ ਦਿਸ ਵਾਈ ਗੁਰੂ ਜੀ ਕਾ ਖਾਲਸਾ